नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जालंधर की धीर कॉलोनी में गत रात्रि एक व्यक्ति ने फंदा लगाकर की आत्महत्या। सुसाइड नोट में तीन लोगों को ठहराया जिम्मेदार। जालंधर कमिश्नरेट पुलिस ने हवाला गिरोह के एक सदस्य को किया गिरफ्तार। 3100 अमरीकी डॉलर सहित लगभग 3 करोड़ रुपए की बरामद। अमृतसर की थाना वेरका की पुलिस ने एक नशा तस्कर को किया काबू। 3 किलो 120 ग्राम अफीम की बरामद। और अब हलचल विस्तार से। जालंधर में एक 55 वर्षीय व्यक्ति ने फांसी लगाकर आत्महत्या कर दी। तो वही मृतक पंडित परिवार से था। उसकी बेटी की शादी दूसरी जाति के व्यक्ति से हुई थी, जिससे वह काफी परेशान था। ये घटना जालंधर पठानकोट स्थित पंजाबी विभाग की धीर कॉलोनी में हुई। तो वही मृतक की पहचान मूल रूप से उत्तर प्रदेश के रहने वाले नवल किशोर उपाध्याय के रूप में हुई है, जो कि जालंधर की धीर कॉलोनी में अपने परिवार के साथ रहता था। देर रात उसने अपने घर में फांसी लगाकर आत्महत्या कर दी। वही मृतक के बेटे अभिषेक ने बताया कि वह और उसकी माँ दिल्ली गए थे। वहां से उनकी बिहार के लिए ट्रेन थी, जिसके बाद रात 11 बजे उन्होंने अपने पिता से फोन पर बात की, जिसके बाद जब उन्होंने रात में फिर से बात करने की कोशिश की तो उनके पिता ने फोन नहीं उठाया। परिवार को चिंता हुई तो पीड़ित परिवार ने तुरंत पड़ोसी को घर भेजा तो देखा गया कि नवल किशोर अपने घर में फंदे से लटके हुए थे। अभिषेक ने बताया कि उनके पिता ने सुसाइड नोट भी लिखा है। अभिषेक ने बताया कि उसकी छोटी बहन ने 3 महीने पहले अपनी मर्जी से बलविंदर सिंह से शादी की थी। वह उनके पड़ोस में रहता था। बलविंदर उनकी जाति से नहीं है। उसका परिवार इस बात से नाखुश था और लड़की से कोई रिश्ता नहीं रखना चाहता था। अभिषेक ने बताया कि बलविंदर सिंह और उसके पिता सुरेंद्र पाल की नज़र उनकी संपत्ति पर थी, जिसे लेकर भी उसके पिता नवल किशोर को परेशान करते थे। मिली जानकारी के अनुसार पुलिस को घटनास्थल से 3 पेज का सुसाइड नोट भी मिला है। सुसाइड नोट में बलविंदर सिंह, सुरेंद्र और एक अन्य व्यक्ति के नाम लिखे हैं। साथ ही नोट में लिखा है कि उक्त लोगों ने उसके साथ मारपीट की, इसी से परेशान होकर नवल किशोर ने आत्महत्या कर ली। पुलिस ने सुसाइड नोट को फोरेंसिक जांच के लिए भेज दिया है, जिसके आधार पर पुलिस आगे की कार्रवाई करेगी। वही घटनास्थल पर जांच के लिए पहुंचे थाना मकसूदा के SHO विक्रम सिंह ने कहा कि पुलिस ने शव को कब्जे में लेकर पोस्टमार्टम के लिए भेज दिया है और परिजनों के बयानों के आधार पर अगली कार्रवाई की जाएगी, जिसके बाद आरोपियों को गिरफ्तार किया जाएगा। जालंधर से हलचल के लिए कैमरामैन रजनीश शर्मा की रिपोर्ट। मामला एक्चुअली ये था कि मेरी सिस्टर ने हमारी मर्जी के बिना शादी कर ली थी कहीं और के, पर हमें मंजूर नहीं था। तो हमारी सिस्टर जब हमको फोन करके कहने लगी कि उसको वहाँ से टॉर्चर किया जा रहा है, वो यहाँ पे आना चाहती है, तो उन्होंने बोला तब दुआ हमारे साथ रहे। पर जब वो आई उसके बाद से मेरे पापा को प्रेशराइज करने लगा। लोग वो जो लड़का था वो मेरे पापा को रोकता था रास्ते में, क्योंकि मेरे पापा रात में आते थे काम कर से, उनको रोकता था और उनको धमकी भी देता था, मेरे रिश्तेदार को भी धमकी देता था। और कल मेरे पापा नोट में लिख के मरे हैं कि उसकी फैमिली आई थी और पापा को मारा था चाटे चाटे। उसके बाद मेरे पापा को बोला था कि ये रस्सी पड़ी हुई इसको लगा कर पास में लगा लेना, और पापा को हमारी बहन के बारे में गंदी बात बोली थी, और हमने रजिस्ट्री करी थी जमीन, उसके पैसे हमारे पड़े थे बैग में, वो पैसे भी निकाल के लेके चले गए। उन्होंने एक सुसाइड होया सीगा, की मामला सीगा सर? सानू इंटीमेशन आई सी, असीं मौके ते पहुंच गए। डेड बॉडी आपां चाहुंगे
ਇਸ ਤੋਂ ਬਾਅਦ ਜੋ ਵੀ ਜਿਹੜੇ ਘਰ ਦੇ ਸਟੇਟਮੈਂਟ ਦੇਣਗੇ ਉਹਦੇ ਅਭਿਆਸ ਤੇ ਅਸੀਂ ਕਾਰਵਾਈ ਕਰਾਂਗੇ। ਸਰ ਕਿਸੇ ਤਰ੍ਹਾਂ ਦਾ ਕੋਈ ਸੁਸਾਈਡ ਨੋਟ ਜਾਂ ਕੁਛ ਲਿਖ ਕੇ ਬੰਦਾ ਗਿਆ ਦੇਖ ਲਾਂਗੇ, ਉਸ ਮਿਲਿਆ ਉਹਨੇ ਡਾਇਰੀ ਤੇ ਲਿਖਿਆ ਪਰ ਉਹ ਪੜਿਆ ਨਹੀਂ ਜਾਂਦਾ। ਠੀਕ ਹੈ ਠੀਕ ਹੈ। ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਕੀ ਅਗਵਾਈ ਮੇਂ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਹਵਾਲਾ ਕਾਰੋਬਾਰ ਮੇਂ ਸ਼ਾਮਿਲ ਇੱਕ ਗਿਰੋਹ ਕਾ ਪਰਦਾਫਾਸ਼ ਕਰ ਇੱਕ ਵਿਅਕਤੀ ਕੋ ਗ੍ਰਿਫਤਾਰ ਕਰਨੇ ਮੇਂ ਸਫਲਤਾ ਹਾਸਿਲ ਕੀ ਹੈ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਬਤਾਇਆ ਕਿ ਮੁਖਬਿਰ ਕੀ ਸੂਚਨਾ ਕੇ ਆਧਾਰ ਪਰ ਥਾਣਾ ਨਈ ਬਾਰਾਦਰੀ ਕੀ ਟੀਮ ਨੇ ਟੀ ਪੁਆਇੰਟ ਬਸ਼ੀਰਪੁਰਾ ਕੇ ਨਜ਼ਦੀਕ ਚੈਕਿੰਗ ਕੀ ਜਾ ਰਹੀ ਥੀ। ਇਸ ਦੌਰਾਨ ਇੱਕ ਕਰੇਟਾ ਕਾਰ ਕੋ ਰੋਕ ਕਰ ਇੱਕ ਵਿਅਕਤੀ ਕੋ ਕਾਬੂ ਕੀਆ ਗਿਆ ਜਿਸਕੇ ਪਾਸ ਸੇ 2,93,05,800 ਰੁਪਏ 3100 ਅਮਰੀਕੀ ਡਾਲਰ ਕੀ ਹਵਾਲਾ ਰਾਸ਼ੀ ਬਰਾਮਦ ਕੀ ਗਈ। ਉਹਨਾਂ ਕਿਹਾ ਕਿ ਪਕੜੇ ਗਏ ਆਰੋਪੀ ਕੀ ਪਹਿਚਾਣ ਪੁਨੀਤ ਸੂਦ ਉਰਫ ਗਾਂਧੀ ਨਿਵਾਸੀ ਕਟੜਾ ਮੁਹੱਲਾ ਨਜ਼ਦੀਕ ਦੁਸ਼ਹਿਰਾ ਗਰਾਊਂਡ ਹੁਸ਼ਿਆਰਪੁਰ ਰੋਡ ਕੇ ਤੌਰ ਪਰ ਹੋਈ ਹੈ। ਵਹੀ ਉਹਨਾਂ ਨੇ ਬਤਾਇਆ ਕਿ ਫਿਲਹਾਲ ਆਰੋਪੀ ਪਰ ਅਲੱਗ ਅਲੱਗ ਧਾਰਾਓਂ ਕੇ ਤਹਿਤ ਮਾਮਲਾ ਦਰਜ ਕਰ ਆਗੇ ਕੀ ਪੁੱਛਤਾਛ ਕੀ ਜਾ ਰਹੀ ਹੈ ਜਿਸ ਔਰ ਵੀ ਬੜੇ ਖੁਲਾਸੇ ਹੋਣੇ ਕੀ ਸੰਭਾਵਨਾ ਹੈ। ਜਲੰਧਰ ਸੇ ਹਲਚਲ ਕਰੀ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਜੀ ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨੁਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ ਜਿਸ ਦੇ ਵਿੱਚ 2,93,00,000 ਪਲੱਸ ਇੰਡੀਅਨ ਕਰੰਸੀ ਔਰ 3100 US ਡਾਲਰ ਜਿਹੜੇ ਨੇ ਉਹ ਇੱਕ ਬੰਦੇ ਨੂੰ ਰਿਕਵਰ ਕੀਤੇ ਹੈ ਜਿਹੜਾ ਕਿ ਫਰੀਦ ਸੂਦ ਹੈ ਔਰ ਹੁਸ਼ਿਆਰਪੁਰ ਦਾ ਰਹਿਣ ਵਾਲਾ ਜਿਹਦੀ ਕਿ ਉਮਰ ਕਰੀਬ 50 ਸਾਲ ਦੀ। ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ? ਇਹ ਜੀ ਦਿੱਲੀ ਤੋਂ ਪੈਸਾ ਆਇਆ ਜੀ, ਲੇਕਿਨ ਇਸਨੇ ਕੋਈ ਬੱਸ ਦੇ ਵਿੱਚ ਆ ਰਿਹਾ ਸੀ ਜਿੱਥੋਂ ਇਹਨੇ ਆਪਣੇ ਰਿਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ, ਜਿੱਥੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਇਨਪੁੱਟ ਮਿਲੀ ਸੀ ਉੱਥੇ, FIR ਲਾਂਚ ਕਰਕੇ ਇਹਨੂੰ ਜਦੋਂ ਰੋਕਿਆ ਚੈੱਕ ਕੀਤਾ ਇਹਦੇ ਕੋਈ ਰਿਕਵਰੀ ਹੋਈ। ਸਰ ਜਿੱਦਾਂ ਤੁਸੀਂ ਦੱਸਿਆ ਬੱਸ ਦੇ ਵਿੱਚ ਆ ਰਹੀ ਸੀਗੀ, ਬੱਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ? ਨਹੀਂ, ਹਾਲੇ ਤੱਕ ਉਹ ਕੋਈ ਗੱਲ ਕਲੀਅਰ ਨਹੀਂ ਹੋਈ। ਕੋਈ FIR ਲਾਂਚ ਹੋਈ ਹੋਈ ਪਹਿਲਾਂ ਇੱਥੇ? ਇੱਥੇ ਪਹਿਲਾਂ ਇੱਕ FIR ਦਿੱਲੀ ਏਅਰਪੋਰਟ ਦੀ ਲਾਂਚ ਹੋਈ ਹੈ ਜੀ, ਉਹ ਥੋੜ੍ਹਾ ਜਿਹਾ ਪਤਾ ਲੱਗਿਆ, ਉਹ ਹੁਣ ਵੈਰੀਫਾਈ ਕਰ ਰਿਹਾ ਵੀ ਕਿਸ ਸੈਕਸ਼ਨ ਅੰਡਰ। ਹਾਂ ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ? ਇਹ 10-12 ਸਾਲ ਤੋਂ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ। ਹਾਂ, ਕੋਈ ਗੱਲਬਾਤ ਹੋਈ ਇਹਨਾਂ ਕੀ? ਇਹਨੇ ਦੱਸਿਆ ਕਿ ਕਿੰਨੇ ਕੁ ਬੰਦੇ ਨਾਲ ਹੈ ਇਹਦੇ? ਨਹੀਂ, ਅਜੇ ਉਹ ਤਫਤੀਸ਼ ਦਾ ਹਿੱਸਾ, ਤਫਤੀਸ਼ ਦੇ ਵਿੱਚ ਆਏ। ਸਰ ਰਾਉਂਡਅਪ ਕਿੱਥੋਂ ਪਤਾ ਲੱਗਦਾ? ਇਹ ਬਸ਼ੀਰਪੁਰ ਟੀ ਪੁਆਇੰਟ। ਸਰ ਰਿਮਾਂਡ ਮਿਲ ਗਿਆ ਇਹਦਾ? ਹਾਂਜੀ, ਰਿਮਾਂਡ ਮਿਲ ਗਿਆ। ਨਹੀਂ, ਹਾਲੇ ਰਿਮਾਂਡ ਪੇਸ਼ ਕਰਾਂਗੇ ਜੀ ਕੋਰਟ 'ਚ, ਫਿਰ ਰਿਮਾਂਡ ਲਵਾਂਗੇ। ਸਰ ਗੱਡੀ ਦਾ ਪਤਾ ਲੱਗਾ? ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ ਗੱਡੀ ਕਿਸ ਨਾਲ? ਅਜੇ ਪ੍ਰੋਪਰ ਪੁੱਛਗਿਛ ਨਹੀਂ ਹੋ ਪਾਈ ਜੀ, ਕਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜਿਸ ਤੋਂ ਥੋੜ੍ਹੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤਾਂ ਇਹਦੀ ਸ਼ੂਗਰ ਕਾਫੀ ਵਧੀਆ ਆਈ ਸੀ, ਉਹਨੂੰ ਐਡਮਿਟ ਕਰ ਲਿਆ ਸੀ ਡਾਕਟਰ ਨੇ, ਤਾਂ ਇਸ ਕਰਕੇ ਹੁਣ ਸਵੇਰੇ ਜਦੋਂ ਉਹਨਾਂ ਨੇ ਡਿਸਚਾਰਜ ਕੀਤਾ ਉਸ ਤੋਂ ਬਾਅਦ 'ਚ ਜਿੰਨੀ ਪੁੱਛਗਿਛ ਕਰ ਸਕਿਆ, ਹੁਣ ਹਾਲੇ ਤਫਤੀਸ਼ ਅੱਗੇ ਚੱਲੇਗੀ ਫਿਰ ਸਾਰੀ ਗੱਲ ਕਲੀਅਰ ਹੋਏ। ਸਰ ਇੱਕ ਵਾਰੀ ਦੱਸ ਦਿਓ ਇੰਡੀਅਨ ਕਰੰਸੀ ਕਿੰਨੀ ਹੈ, ਵਿਦੇਸ਼ੀ ਕਰੰਸੀ ਕਿੰਨੀ ਹੈ? ਸਰ ਇੰਡੀਅਨ ਕਰੰਸੀ ਹੈਗੀ ਜੀ ਐਗਜੈਕਟਲੀ 2,93,51,000 ਅਤੇ ਫੋਰਨ ਕਰੰਸੀ ਹੈਗੀ ਹੈ ਜੀ 3100 US ਡਾਲਰ। ਓਕੇ ਸਰ, ਥੈਂਕ ਯੂ। ਅੰਮ੍ਰਿਤਸਰ ਕੇ ਥਾਣਾ ਵੇਰਕਾ ਕੀ ਪੁਲਿਸ ਕੋ ਉਸ ਸਮੇਂ ਬੜੀ ਸਫਲਤਾ ਹਾਸਿਲ ਹੋਈ ਜਬ ਪੁਲਿਸ ਨੇ ਇੱਕ ਨਸ਼ਾ ਤਸਕਰ ਕੋ ਕਾਬੂ ਕੀਆ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਬਤਾਇਆ ਕਿ ਨਸ਼ੇ ਕੇ ਖਿਲਾਫ਼ ਅੰਮ੍ਰਿਤਸਰ ਪੁਲਿਸ ਦੁਆਰਾ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਇਸ ਕੇ ਤਹਿਤ ਥਾਣਾ ਵੇਰਕਾ ਕੀ ਪੁਲਿਸ ਨੇ ਨਾਕਾਬੰਦੀ ਕੇ ਦੌਰਾਨ ਇੱਕ ਨਸ਼ਾ ਤਸਕਰ ਕੋ ਕਾਬੂ ਕੀਆ ਜਿਸਕੇ ਪਾਸ ਸੇ 3 ਕਿਲੋ 120 ਗ੍ਰਾਮ ਹੈ ਅਫੀਮ ਔਰ 21,300 ਰੁਪਏ ਕੀ ਡਰਗ ਮਨੀ ਵੀ ਬਰਾਮਦ ਹੋਈ ਹੈ। ਪਕੜੇ ਗਏ ਆਰੋਪੀ ਕੀ ਪਹਿਚਾਣ ਹਿਤੇਸ਼ ਮਹਿਰਾ ਉਰਫ ਈਸ਼ੂ ਕੇ ਤੌਰ ਪਰ ਹੋਈ ਹੈ। ਫਿਲਹਾਲ ਪੁਲਿਸ ਨੇ ਆਰੋਪੀ ਪਰ ਮਾਮਲਾ ਦਰਜ ਕਰ ਆਗੇ ਕੀ ਪੁੱਛਤਾਛ ਸ਼ੁਰੂ ਕਰਦੀ ਹੈ ਜਿਸ ਸੇ ਔਰ ਵੀ ਖੁਲਾਸੇ ਹੋਣੇ ਕੀ ਸੰਭਾਵਨਾ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਵਿਰੁੱਧ ਲੀਡੀ ਗਈ ਮੁਹਿੰਮ ਦੇ ਤਹਿਤ ਅੱਜ ADCP ਸ਼੍ਰੀ ਨਵਜੋਤ ਸੰਧੂ ADCP 3 ਅਤੇ ਸ਼੍ਰੀ ਕਮਲਜੀਤ ਸਿੰਘ ACP ਹੈੱਡਕੁਆਰਟਰ ਅਤੇ ਥਾਣਾ ਵੇਰਕਾ
ਦੇ SHO ਅਮਨਜੋਤ ਕੌਰ, ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ 'ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ, ਇਹਨੂੰ ਕਾਬੂ ਕੀਤਾ। ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ, 21,300 ਰੁਪਏ ਡਰੱਗ ਮਨੀ ਅਤੇ ਜਿਹੜੀ ਐਕਟਿਵਾ 'ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਆ ਜਿਹੜੀ ਬਣਦੀ ਕਾਰਵਾਈ ਕੀਤੀ ਆ। ਇਹ ਤੋਂ ਇਹ ਪਤਾ ਲੱਗਿਆ ਵੀ ਇਹ ਲੋਕਡਾਊਨ ਦੇ ਕੰਮ ਤੋਂ, ਲੋਕਡਾਊਨ ਜਦੋਂ ਲੱਗਿਆ ਸੀ ਉਦੋਂ ਬਾਅਦ ਆਪਣਾ ਕੋਈ ਜ਼ਿਆਦਾ ਇਹਦਾ ਜਿਹੜਾ ਕੰਮਕਾਰ, ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ, ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ 'ਤੇ ਵੰਡਣ ਦਾ ਕੰਮ ਕਰਦਾ ਸੀ। ਉਸ ਕੰਮ ਦੇ ਵਿੱਚ ਕੁਛ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ UP ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਲਕ ਕਰਕੇ UP ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ। UP ਜ਼ਿਲ੍ਹਾ ਬਰੇਲੀ ਤੋਂ ਲਿਆ ਕੇ ਇਹ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਦੇ ਆਸ ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ, ਜਿਸ ਨੂੰ ਹੁਣ ਰੰਗੇ ਹੱਥੀਂ ਫੜਿਆ, ਇਹਦੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾ ਰਹੀ ਆ। ਜਲੰਧਰ ਕੇ ਲੰਮਾ ਪਿੰਡ ਚੌਂਕੀ ਪਾਸ ਕਾਰ ਸਵਾਰ ਹਮਲਾਵਰੂ ਨੇ ਬਾਈਕ ਸਵਾਰ ਯੁਵਕ ਦਾ ਅਪਹਰਨ ਕਰਨੇ ਕੀ ਕੋਸ਼ਿਸ਼ ਕੀ। ਮਿਲੀ ਜਾਣਕਾਰੀ ਕੇ ਮੁਤਾਬਿਕ ਅਪਹਰਨ ਕਰਤਾ ਲੰਮਾ ਪਿੰਡ ਚੌਂਕੀ ਪਾਸ ਸੇ ਬਾਈਕ ਸਵਾਰ ਯੁਵਕ ਕਾ ਪਿੱਛਾ ਕਰ ਰਹੇ ਥੇ। ਜਬ ਬਾਈਕ ਸਵਾਰ ਭੀੜ ਕੇ ਕਾਰਨ ਲੰਮਾ ਪਿੰਡ ਚੌਂਕੀ ਪਾਸ ਰੁਕਾ ਤੋ ਕਾਰ ਸੇ ਉਤਰੇ ਯੁਵਕੋ ਨੇ ਫਾਇਰਿੰਗ ਕਰ ਦੀ। ਇਸ ਘਟਨਾ ਕੇ ਬਾਅਦ ਇਲਾਕੇ ਮੇਂ ਦਹਿਸ਼ਤ ਕਾ ਮਾਹੌਲ ਹੈ ਤੋ ਵਹੀਂ ਇਸ ਘਟਨਾ ਕੇ ਚਸ਼ਮਦੀਦ ਪ੍ਰਤਾਪ ਸਿੰਘ ਨੇ ਕਿਹਾ ਕਿ ਇਹ ਘਟਨਾ ਉਨਕੇ ਸਾਹਮਣੇ ਹੋਈ। ਘਟਨਾ ਕੇ ਸਮੇਂ ਵੀ ਚੌਂਕ ਪਰ ਹੀ ਮੌਜੂਦ ਥੇ। ਜਿਸ ਜਗ੍ਹਾ ਪਰ ਘਟਨਾ ਹੋਈ ਉਸਕੇ ਆਸ ਪਾਸ CCTV ਕੈਮਰੇ ਵੀ ਲਗੇ ਹੋਏ ਹਨ। ਗੌਰਤਲਬ ਰਹੇ ਕਿ ਬਾਈਕ ਸਵਾਰ ਪਰ ਗੋਲੀਆਂ ਚਲਾਉਣ ਕੇ ਬਾਅਦ ਆਰੋਪੀ ਪਠਾਨਕੋਟ ਚੌਂਕੀ ਤਰਫ ਗਏ ਔਰ ਵਹਾਂ ਸੇ ਭੋਗਪੁਰ ਕੀ ਤਰਫ ਭਾਗ ਗਏ। ਰਾਹਗੀਰ ਔਰ ਪੀੜਿਤ ਨੇ ਆਰੋਪੀਓ ਕਾ ਪਿੱਛਾ ਵੀ ਕੀਆ ਲੇਕਿਨ ਵੀ ਪਕੜ ਮੇਂ ਨਹੀਂ ਆ ਸਕੀ। ਵੀ ਘਟਨਾ ਕੀ ਸੂਚਨਾ ਮਿਲਤੇ ਹੀ ਥਾਣਾ ਰਾਮਾ ਮੰਡੀ, ਥਾਣਾ ਡਿਵੀਜ਼ਨ ਨੰਬਰ 8 ਔਰ ACP ਸੈਂਟਰਲ ਜਾਂਚ ਕੇ ਲਈ ਮੌਕੇ ਪਰ ਪਹੁੰਚੇ। ਕਾਫੀ ਦੇਰ ਤੱਕ ਪੁਲਿਸ ਥਾਣੋ ਕੀ ਸੀਮਾ ਕੋ ਲੇਕਰ ਅਸਮੰਜਸ ਮੇਂ ਰਹੀ। ਜਲੰਧਰ ਸੇ ਹਲਚਲ ਕੀ ਦੀ ਕੈਮਰਾਮੈਨ ਰਜਨੀ ਸ਼ਰਮਾ ਕੀ ਦੀ ਰਿਪੋਰਟ। ਪੂਰਵ ਡਿਪਟੀ ਮੇਅਰ ਪ੍ਰਵੇਸ਼ ਟਾਂਗਰੀ ਔਰ ਈਸ਼ ਟਾਂਗਰੀ ਕੇ ਨਿਵਾਸ ਸਥਾਨ ਪਰ ਜਲੰਧਰ ਵੈਸਟ ਕੇ ਨਵੇਂ ਬਣੇ ਵਿਧਾਇਕ ਮਹਿੰਦਰ ਭਗਤ ਪਹੁੰਚੇ। ਇਸ ਦੌਰਾਨ ਪ੍ਰਵੇਸ਼ ਟਾਂਗਰੀ ਨੇ ਆਪਣੇ ਸਾਥੀਓ ਕੇ ਸਾਥ ਵਿਧਾਇਕ ਮਹਿੰਦਰ ਭਗਤ ਕਾ ਆਪਣੇ ਘਰ ਮੇਂ ਗਰਮ ਜੋਸ਼ੀ ਸੇ ਸਵਾਗਤ ਕੀਆ। ਤੋ ਵਹੀਂ ਸਵਾਗਤ ਸਮਾਰੋਹ ਕੇ ਦੌਰਾਨ ਮਹਿੰਦਰ ਭਗਤ ਔਰ ਪੂਰਵ ਡਿਪਟੀ ਮੇਅਰ ਪ੍ਰਵੇਸ਼ ਟਾਂਗਰੀ ਕੇ ਬੀਚ ਇੱਕ ਲੰਬੀ ਔਰ ਮਹੱਤਵਪੂਰਨ ਵਾਰਤਾ ਹੋਈ। ਇਸ ਬਾਤਚੀਤ ਕੇ ਦੌਰਾਨ ਮਹਿੰਦਰ ਭਗਤ ਨੇ ਪ੍ਰਵੇਸ਼ ਟਾਂਗਰੀ ਕੇ ਯੋਗਦਾਨ ਕੀ ਸਰਾਹਨਾ ਕੀ ਔਰ ਉਹਨੇ ਆਸ਼ਵਾਸਨ ਦਿਆ ਕਿ ਵੇ ਸੰਗਠਨ ਔਰ ਸਰਕਾਰ ਮੇਂ ਉਨਕਾ ਮਾਨ ਸਮਾਨ ਔਰ ਜ਼ਿੰਮੇਦਾਰੀ ਬੜਾਨੇ ਕਾ ਹਰ ਸੰਭਵ ਪ੍ਰਯਾਸ ਕਰੇਂਗੇ। ਵਹੀਂ ਉਹਨੇ ਸਪਸ਼ਟ ਕੀਆ ਕਿ ਸੰਗਠਨ ਮੇਂ ਪ੍ਰਵੇਸ਼ ਟਾਂਗਰੀ ਜੈਸੇ ਸਮਰਪਿਤ ਔਰ ਅਨੁਭਵੀ ਨੇਤਾਓਂ ਕੀ ਆਵਸ਼ਕਤਾ ਹੈ ਔਰ ਉਨਕਾ ਉਚਿਤ ਸਮਾਨ ਸੁਨਿਸ਼ਚਿਤ ਕਰਨਾ ਮਹੱਤਵਪੂਰਨ ਹੈ। ਇਸਕੇ ਇਲਾਵਾ ਮਹਿੰਦਰ ਭਗਤ ਨੇ ਇਹ ਵੀ ਵਾਅਦਾ ਕੀਆ ਕਿ ਜੋ ਵੀ ਕਾਰੇ ਰੁਕੇ ਹੋਏ ਹੈ ਉਹਨੇ ਪ੍ਰਾਥਮਿਕਤਾ ਕੇ ਆਧਾਰ ਪਰ ਪੂਰਾ ਕਰਨੇ ਕੀ ਕੋਸ਼ਿਸ਼ ਕੀ ਜਾਏਗੀ। ਉਹਨੇ ਭਰੋਸਾ ਦਿਲਾਇਆ ਕਿ ਉਨਕੇ ਨੇਤ੍ਰਿਤਵ ਮੇਂ ਜਲੰਧਰ ਵੈਸਟ ਸ਼ੇਤਰ ਮੇਂ ਵਿਕਾਸ ਕਾਰਿਓਂ ਕੋ ਗਤੀ ਮਿਲੇਗੀ ਔਰ ਲੋਗੋਂ ਕੀ ਸਮੱਸਿਆਓਂ ਕਾ ਸਮਾਧਾਨ ਤੇਜ਼ੀ ਸੇ ਕੀਆ ਜਾਏਗਾ। ਇਸ ਮੁਲਾਕਾਤ ਸੇ ਦੋਨੋਂ ਨੇਤਾਓਂ ਕੇ ਬੀਚ ਮਜ਼ਬੂਤ ਸਹਿਯੋਗ ਔਰ ਬਿਹਤਰ ਸਮਨਵੇ ਕੀ ਉਮੀਦ ਹੈ ਜੋ ਸ਼ੇਤਰ ਕੇ ਵਿਕਾਸ ਔਰ ਸਮ੍ਰਿਧੀ ਮੇਂ ਸਹਾਇਕ ਸਾਬਿਤ ਹੋਗਾ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀ ਸ਼ਰਮਾ ਕੀ ਰਿਪੋਰਟ। ਉਹਨਾਂ ਤੋਂ ਰੇਮੰਦਰ ਨੂੰ ਪੈਸੇ ਦਿੱਤੇ ਮੇਰੇ ਵੱਲ ਉਹ ਸਾਡਾ ਨਾਮ ਸੇਵਾ ਦੇ ਦਿੱਤੀ ਉਹਦੇ ਵੱਲ ਸਟੱਡੀ ਕਰਕੇ ਸਾਰਾ ਦੇਸ਼ ਸੁਣ ਕੇ ਲੱਗਿਆ ਸਾਡੇ ਉਹਨੂੰ ਮੱਥੇ ਦਿੱਤੇ ਕੁੰਭੀ ਆਪਣਾ ਅੱਜ ਕੋਈ ਰੁਕਾਵਟ ਨਹੀਂ ਆਏਗੀ। ਮੈਂ ਕਿਹੜੇ ਕੋਲ ਘੁੰਮਦੇ ਨੇ
ਸਰਕਾਰ ਦੇ ਕੋਲ ਤੇ ਮੈਨੂੰ ਖੁਸ਼ੀ ਹੋਏਗੀ। ਤੁਹਾਡਾ ਕੰਮ ਹੈਗਾ, ਤੁਸੀਂ ਮੈਨੂੰ ਦੁਆਵਾਂ ਦੇਵੋਗੇ ਨਾ, ਤੇ ਸਰ ਮੈਂ ਚਾਹਵਾਂਗਾ ਤੁਸੀਂ ਮੇਰੇ ਨਾਲ ਖੁਸ਼ ਹੋਵੋ, ਮੇਰੇ ਨਾਲ ਤੁਹਾਡਾ ਪਿਆਰ ਵਧੇ ਅਤੇ ਤੁਹਾਡਾ ਪਿਆਰ ਦੇ ਆਧਾਰ 'ਤੇ ਜਿਹੜਾ ਤੁਹਾਡਾ ਤੁਸੀਂ ਨਾਲ ਦਾ ਵੀ ਕੰਮ ਹੋਵੇਗਾ। ਅੱਗੇ ਕਿਹੜੇ ਫਿਰ ਜਿਹੜੀਆਂ ਗੱਲਾਂ ਕੀਤੀਆਂ ਗਈ ਬੈਠੇ ਰੱਬ ਦਾ ਵਾਸਤੇ ਹੈਗਾ ਸਾਨੂੰ, ਮਤਲਬ ਕਿ ਹੋਰ ਨਾ ਚੀਜ਼ਾਂ ਪੁਰਾਣੀਆਂ ਜਿਹੀਆਂ ਜਰਾ ਜਿਹੀ ਹੁੰਦੀ ਹੈ ਆਪਸ ਕੋਈ ਫਰਕ ਨਹੀਂ ਹੈ, ਇੱਕੋ ਹੀ ਹੈਗੀਆਂ ਇਸ ਤਰ੍ਹਾਂ ਹੀ ਹੋਣ ਲੱਗ ਪਈਆਂ, ਇੱਕੋ ਹੀ ਰਹਿੰਦੇ ਹੈਗੀਆਂ ਬੜੀ ਦੇਰ ਵਿਆਹ ਹੈਗੇ ਆ ਅਤੇ ਉਹ ਹਿਸਾਬ ਤੋਂ ਹੋਣਾ ਜੇ ਵਿਆਹ ਆਉਂਦਾ ਤੁਸੀਂ ਨਾਰਾਜ਼ ਹੋ ਜਾਂਦੇ ਆਪਾਂ, ਮਤਲਬ ਜੇ ਪੰਜ ਸਾਲ ਠੀਕ ਰਹਿੰਦੇ ਹੈਗੇ ਆ ਜਦੋਂ ਵਿਆਹ ਆਉਂਦਾ ਤੁਸੀਂ ਨਾਰਾਜ਼ ਹੋ ਜਾਂਦੇ ਹੈਗੇ, ਸੋ ਵਿਆਹ 'ਚ ਨਾਰਾਜ਼ ਨਹੀਂ ਹੋਣਾ ਹੈਗਾ, ਜਿਹੜਾ ਨਾਰਾਜ਼ ਕਹਿੰਦਾ ਨਾ ਹੋ ਜਾਓ ਉਹਨੂੰ ਕਹਿੰਦਾ ਤੂੰ ਬੰਦਾ ਆਪਣੇ ਬਾਹਰ ਜਾ ਤੂੰ ਅਸੀਂ ਨਾਰਾਜ਼ ਹੋਣਾ ਗੱਲਬਾਤ ਨਾਰਾਜ਼ ਕਰਨਾ ਅਤੇ ਤੇਰੇ ਸਾਡੀ ਗੱਲ ਕਰਨੀ ਅਸੀਂ ਕਿੱਥੇ ਪੰਜ ਸਾਲ ਚੱਲਣ ਡੇ ਹਾਂ ਉਹ ਤੁਸੀਂ ਨਾਰਾਜ਼ ਕਿਉਂ ਹੋ ਜੀ, ਇਸ ਤਰ੍ਹਾਂ ਜਿਹੜਾ ਨਾਰਾਜ਼ ਕਰਨਗੇ ਕਹਾਣੀਆਂ ਬਣਦੇ ਨੇ ਜਾਂ ਕੋਸ਼ਿਸ਼ ਕਰਦੇ ਨੇ ਜਾਂ ਆਪਣਾ ਮਾਹੌਲ ਬਣਾਉਂਦੇ ਨੇ ਉਹਨਾਂ ਨੂੰ ਆਪਾਂ ਨਹੀਂ ਬਚਣਾ, ਉਹ ਅਸੀਂ ਆਪ ਹੀ ਬਚਣੇ ਹੈਗੇ, ਠੀਕ ਹੈ ਜੀ। ਲੇਕਿਨ ਤੁਹਾਡਾ ਵੀ ਤਾਂ ਆਪਣਾ ਯੋਗਦਾਨ ਹੈ, ਅਸੀਂ ਤੁਹਾਨੂੰ ਕਿੰਨਾ ਯੋਗਦਾਨ ਪਾਇਆ ਅਤੇ ਅੱਗੂ ਕਿੰਨਾ ਪਾਉਣਾ ਇਹ ਸਾਰਾ ਕੁਝ ਤੁਸੀਂ ਦੱਸਣਾ, ਅਤੇ ਇੱਕ ਸਾਰਿਆਂ ਦੀ ਮੀਟਿੰਗ ਜਿਹੜੀ ਹੈ ਨਾ ਤੁਹਾਡੀ ਪੀ ਐੱਮ ਸਾਹਿਬ ਨੇ ਜਦੋਂ ਤੁਹਾਡਾ ਦਿਲ ਕਰੇ ਮਹੀਨੇ ਨੂੰ 15 ਦਿਨਾਂ ਨੂੰ 10 ਦਿਨਾਂ ਨੂੰ ਜਦੋਂ ਵੀ ਤੁਹਾਡਾ ਦਿਲ ਕਰਦਾ ਇੱਕ ਮੀਟਿੰਗ ਕਰਵਾ ਦਿਓ ਜਿਹਦੇ ਨਾਲ ਸਾਰਿਆਂ ਦਾ ਜਿਹੜਾ ਚਾਅ ਜਿਹੜਾ ਸੁਧਾਰ ਦੇ, ਕਿਉਂਕਿ ਚਲੋ ਸਾਡੀ ਵੀ ਪੀ ਐੱਮ ਸਾਹਿਬ ਨਾਲ ਮੀਟਿੰਗ ਹੋ ਜਾਵੇ ਅਤੇ ਬਾਕੀ ਤੁਸੀਂ ਆਪ ਜਾਣੀ ਜਾਣੋ ਅਸੀਂ ਅੱਗੇ ਤੁਹਾਡੇ ਨਾਲ ਰਹਿ ਕੇ, ਕਹਿੰਦੇ ਨਾ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ, ਅਤੇ ਅਸੀਂ ਤੁਹਾਡੇ ਨਾਲ ਰਹਿ ਗਏ ਅਤੇ ਤੁਸੀਂ ਸਾਨੂੰ ਕੌਂਸਲਰ ਵੀ ਬਣਾਇਆ, ਤੁਹਾਨੂੰ ਤੁਸੀਂ ਡਿਪਟੀ ਮੇਅਰ ਵੀ ਬਣਾਇਆ, ਉਹ ਮੇਰਾ ਕੁੜਮ ਭਾਈ ਹੈ ਐਸੀ, ਇਹਨਾਂ ਨੂੰ ਵੀ ਕੋਈ ਵਧੀਆ ਯੋਗਦਾ ਜਿਹੜਾ ਸਰਕਾਰੀ ਦਰਬਾਰੇ ਦਿੱਤਾ ਜਾਵੇ ਲੈ ਕੇ, ਜਿਹਦੇ ਨਾਲ ਮੇਰਾ ਵੀ ਭਾਵ ਵਧੇ, ਮੇਰਾ ਵੀ ਮਨ, ਮੇਰਾ ਵੀ ਸਰਕਾਰ ਵਧੇਗੀ ਅਤੇ ਮੇਰੇ ਸਮਾਜ ਦਾ ਵਧੇ, ਅਤੇ ਮੈਨੂੰ ਭਵਿੱਖ ਮਿਲੇ ਨਾ ਮਿਲੇ ਲੇਕਿਨ ਮੇਰੇ ਕੁੜਮ ਸਾਹਿਬ ਨੂੰ ਜ਼ਰੂਰ ਬਾਕੀ ਸਾਰਿਆਂ ਦਾ ਆਇਆਂ ਦਾ ਇੱਥੇ ਜੀਆਂ ਦਾ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ, ਅਤੇ ਸਾਰਿਆਂ ਨੂੰ ਚਾਹ ਪੀ ਕੇ ਜਾਣਾ, ਐਦਾਂ ਕਿਸੇ ਨੇ ਨਹੀਂ ਜਾਣਾ, ਜੇ ਕੋਈ ਐਦਾਂ ਜਾਏਗਾ ਮੇਰੀ ਉਹਦੇ ਨਾਲ ਨਾਰਾਜ਼ ਉਹਦੇ ਨਾਲ ਮੇਰੀ ਬੈਠ। ਬਾਕੀ ਮਹਿੰਦਰ ਵੀਰ ਜੀ ਜੋ ਕਹਿਣਾ ਚਾਹੁੰਦੇ ਸਾਡੇ ਦੇ ਸਾਡੇ ਪਰਿਵਾਰ ਦੇ ਸਾਡੇ ਸਮਾਜ ਦੇ ਵਾਪ ਕਰੇ। ਕੈਬਨਿਟ ਮੰਤਰੀ ਬਲਜੀਤ ਕੌਰ ਕੇ ਦਿਸ਼ਾ ਨਿਰਦੇਸ਼ੋ ਕੇ ਤਹਿਤ ਤਰਨ ਤਾਰਨ ਕੇ ਜ਼ਿਲ੍ਹਾ ਪ੍ਰੋਗਰਾਮ ਅਧਿਕਾਰੀ ਕੁਲਦੀਪ ਕੌਰ ਔਰ ਬਲਾਕ ਮੈਨੇਜਰ ਮਾਰਕਫੈਡ ਪੱਟੀ ਪਰਮ ਪ੍ਰਦੀਪ ਸਿੰਘ ਨੇ ਬਾਲ ਵਿਕਾਸ ਪ੍ਰੋਜੈਕਟ ਕੇ ਤਹਿਤ ਭਿੱਕੀ ਵਿੰਡ ਮੇ ਅਚਾਨਕ ਚੈਕਿੰਗ ਕੀ। ਇਸ ਦੌਰਾਨ ਸਪਲੀਮੈਂਟਰੀ ਨਿਊਟ੍ਰੀਸ਼ਨ ਯੋਜਨਾ ਕੇ ਅਧੀਨ ਪ੍ਰਾਪਤ ਹੋਏ ਰਾਸ਼ਨ ਕੀ ਫਿਜ਼ੀਕਲ ਵੈਰੀਫਿਕੇਸ਼ਨ ਕੀ ਗਈ। ਇਸ ਮੌਕੇ ਪਰ ਜ਼ਿਲ੍ਹਾ ਪ੍ਰੋਗਰਾਮ ਅਧਿਕਾਰੀ ਤਰਨ ਤਾਰਨ ਕੁਲਦੀਪ ਕੌਰ ਔਰ ਪਰਮ ਪ੍ਰਦੀਪ ਸਿੰਘ ਕੇ ਸਾਹਮਣੇ ਮੀਡੀਆ ਕੀ ਮੌਜੂਦਗੀ ਮੇ ਬਾਲ ਵਿਕਾਸ ਪ੍ਰੋਜੈਕਟ ਅਧਿਕਾਰੀ ਭਿੱਕੀ ਵਿੰਡ ਐਂਡ ਕੈਰੋ ਕਾਰਲੀ ਮੇ ਪੈਕਟ ਖੋਲੀ ਗਈ ਔਰ ਮੌਕੇ ਪਰ ਨਮਕੀਨ ਦਲੀਆ ਮੀਠਾ ਦਲੀਆ ਪਕਾਇਆ ਗਿਆ ਵ ਪੰਜੀਰੀ ਔਰ ਮੁਰਮੁਰੇ ਕੋ ਖਾਕਰ ਚੱਕ ਕੀਆ ਗਿਆ। ਜਿਸਕੇ ਬਾਅਦ ਆਂਗਨਵਾੜੀ ਕੇਂਦਰ ਲੋਹਕਾ ਪਹੁੰਚਕਰ ਸਟੋਰੋਂ ਔਰ ਗੋਦਾਮੋਂ ਕੀ ਜਾਂਚ ਦੌਰਾਨ ਖਿਚੜੀ ਪਕਾਈ ਗਈ ਔਰ ਉਸੇ ਖਾਕਰ ਵੀ ਚੈਕਿੰਗ ਕੀ ਗਈ। ਅਚਾਨਕ ਕੀ ਗਈ ਇਸ ਚੈਕਿੰਗ ਮੇ ਸਪਲੀਮੈਂਟਰੀ ਨਿਊਟ੍ਰੀਸ਼ਨ ਕੇ ਸੰਬੰਧ ਮੇ ਸਭੀ ਅਧਿਕਾਰੀਓਂ ਦੁਆਰਾ ਸੰਤੁਸ਼ਟੀ ਵਿਅਕਤ ਕੀ ਗਈ। ਭਿੱਕੀ ਵਿੰਡ ਸੇ ਹਲਚਲ ਕੇ ਲੀਏ ਭੁਪਿੰਦਰ ਸਿੰਘ ਕੀ ਰਿਪੋਰਟ। ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਦਿਸ਼ਾ ਨਿਰਦੇਸ਼ ਪ੍ਰਾਪਤ ਹੋਏ ਸੀ ਕਿ ਸਾਰੇ ਪੰਜਾਬ ਵਿੱਚ ਆਂਗਨਵਾੜੀ ਸੈਂਟਰਾਂ 'ਚ ਜਿਹੜੀ ਫੀਡ ਜਾ ਰਹੀ ਹੈ ਉਹਨਾਂ ਦੀ ਅਚਨਚੇਤ ਚੈਕਿੰਗ ਕੀਤੀ ਜਾਵੇ। ਤੋ ਸੋ ਅਸੀਂ ਅੱਜ ਮੋਰਨਿੰਗ ਸਾਨੂੰ ਆਦੇਸ਼ ਪ੍ਰਾਪਤ ਹੋਏ ਅਤੇ ਅਸੀਂ ਵੱਖ ਵੱਖ ਦਫ਼ਤਰ 'ਚ ਜਿੱਥੇ ਫੀਡ ਸਟੋਕ ਹੈ ਜਾਂ ਜਿੱਥੇ ਵੀ ਫੀਡ ਪਈ ਹੈ ਉਹਦੀ ਮੀਡੀਆ ਦੀ ਪ੍ਰੈਜੈਂਸ ਦੇ ਵਿੱਚ ਅਤੇ ਮਾਰਕਫੈਡ ਦੇ ਅਧਿਕਾਰੀਆਂ ਅਤੇ ਹੋਰ ਜਿਹੜੇ ਮੁਤਬਰ ਲੋਕ ਆ ਉਹਨਾਂ ਦੀ ਪ੍ਰੈਜੈਂਸ ਵਿੱਚ ਫੀਡ ਦੀ
ਕੁਆਲਿਟੀ ਕੁਆਂਟਿਟੀ ਚੈੱਕ ਕੀਤੀ ਗਈ ਮੌਕੇ 'ਤੇ, ਉਹਨਾਂ ਨੂੰ ਬਣਾ ਕੇ ਸਾਰਿਆਂ ਵੱਲੋਂ ਖਾ ਕੇ ਦੇਖਿਆ ਗਿਆ ਔਰ ਜਿਹੜੀ ਫੀਡ ਹੈਗੀ ਆ ਉਹ ਬਿਲਕੁਲ ਠੀਕ ਪਾਈ ਗਈ। ਮੈਮ ਕੋਈ ਜਿਹੜੀ ਥੋੜ੍ਹੀ ਤੁਸੀਂ ਦੱਸਿਆ ਸੀ ਕਿ ਵੀਡੀਓ ਵਾਇਰਲ ਹੋਈ ਆ, ਉਹਦਾ ਕੀ ਹੈਗਾ ਜੀ ਸਾਰਾ ਕਿ ਬਿਲਕੁਲ ਜਦੋਂ ਇਹ ਸ਼ਿਕਾਇਤ ਕੀਤੀ ਗਈ ਸੀਗੀ ਜਿਹੜਾ ਇਹ ਚੀਜ਼ਾਂ ਸੀ ਬਹੁਤ ਘਟੀਆ ਆ ਰਹੀਆਂ ਬਿਲਕੁਲ ਸਹੀ ਪਾਈਆਂ ਗਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਦੇਖੋ ਸਾਨੂੰ ਸ਼ਿਕਾਇਤ ਪ੍ਰਾਪਤ ਵਰਕਰ ਯੂਨੀਅਨ ਵੱਲੋਂ ਹੋਈ ਸੀ, ਇਸੇ ਲਈ ਅੱਜ ਮੌਕੇ 'ਤੇ ਆ ਕੇ ਇਹਨਾਂ ਚੀਜ਼ਾਂ ਨੂੰ ਦੇਖਿਆ ਗਿਆ ਅਤੇ ਫੀਡ ਦੇ ਠੀਕ ਪਾਈ ਗਈ ਹੈ। ਔਰ ਜਿਹੜੇ ਜਿਸ ਤਰ੍ਹਾਂ ਚੀਨੀ ਦੀ ਮਾਤਰਾ ਹੈ ਜਾਂ ਨਮਕ ਦੀ ਮਾਤਰਾ, ਉਹ ਵਿਭਾਗ ਵੱਲੋਂ ਕਿਹਾ ਗਿਆ ਕਿ ਉਹ ਜਿਹੜੇ ਛੋਟੇ ਬੱਚਿਆਂ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਪਾਇਆ ਗਿਆ ਆ। ਸੋ ਜੇ ਕੋਈ ਹੋਰ ਇੰਪਰੂਵਮੈਂਟ ਦੀ ਜ਼ਰੂਰਤ ਹੈ ਤਾਂ ਉਹ ਅਸੀਂ ਲਿਖਤੀ ਰੂਪ 'ਚ ਦੇ ਸਕਦੇ ਹਾਂ, ਬਟ ਜਿੰਨਾ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਵੈਲਿਊ ਦੇ ਹਿਸਾਬ ਨਾਲ ਹੈ ਫੀਡ ਠੀਕ ਪਾਈ ਗਈ। ਅੰਮ੍ਰਿਤਸਰ ਮੇਂ ਪੋਲੀਥੀਨ ਕਾ ਇਸਤੇਮਾਲ ਬੜਤਾ ਜਾ ਰਹਾ ਹੈ। ਸ਼ਹਿਰ ਮੇਂ ਕੋਈ ਵੀ ਐਸੀ ਦੁਕਾਨ, ਰੇਹੜੀ ਜਾਂ ਗਲੀ ਮੁਹੱਲੇ ਕੀ ਵਿਕਰੇਤਾ ਨਹੀਂ ਹੈ ਜਹਾਂ ਸਰਕਾਰ ਦੁਆਰਾ ਪ੍ਰਤਿਬੰਧਿਤ ਪੋਲੀਥੀਨ ਕਾ ਖੁੱਲ੍ਹੇਆਮ ਇਸਤੇਮਾਲ ਕੀਆ ਜਾ ਰਹਾ ਹੈ, ਜਿਸਕੇ ਵਿਰੋਧ ਮੇਂ ਜ਼ਿਲ੍ਹਾ ਕਾਂਗਰਸ ਕਮੇਟੀ ਕੀ ਮੀਡੀਆ ਇੰਚਾਰਜ ਐਡਵੋਕੇਟ ਗਗਨ ਭਾਟੀਆ ਕੀ ਅਗਵਾਈ ਮੇਂ ਅੰਮ੍ਰਿਤਸਰ ਨਗਰ ਨਿਗਮ ਕੇ ਕਮਿਸ਼ਨਰ ਕੋ ਸ਼ਹਿਰ ਮੇਂ ਪੋਲੀਥੀਨ ਕੇ ਖੁੱਲ੍ਹੇਆਮ ਇਸਤੇਮਾਲ ਪਰ ਰੋਕ ਲਗਾਉਣ ਕੇ ਲੀਏ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਪਰ ਉਹਨਾਂ ਨੇ ਕਿਹਾ ਕਿ ਪੰਜਾਬ ਪੋਲੀਥੀਨ ਬੈਗ ਕੰਟਰੋਲ ਐਕਟ 2011 ਕੀ ਤਹਿਤ ਸ਼ਹਿਰ ਮੇਂ ਪੋਲੀਥੀਨ ਬੈਗ ਬਣਾਉਣੇ ਔਰ ਉਸਕਾ ਇਸਤੇਮਾਲ ਕਰਨੇ ਵਾਲੇ ਦੁਕਾਨਦਾਰੋਂ ਕੇ ਖਿਲਾਫ਼ ਸਖ਼ਤ ਕਾਰਵਾਈ ਕੀ ਜਾਏ। ਇਸ ਦੌਰਾਨ ਪੱਤਰਕਾਰੋਂ ਸੇ ਬਾਤਚੀਤ ਕਰਦੇ ਹੋਏ ਗਗਨ ਭਾਟੀਆ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਮਈ 2011 ਮੇਂ ਪੰਜਾਬ ਪੋਲੀਥੀਨ ਬੈਗ ਕੰਟਰੋਲ ਐਕਟ ਲਾਗੂ ਕੀਆ ਗਿਆ ਥਾ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੇ ਤਤਕਾਲੀਨ ਚੇਅਰਮੈਨ ਰਿਟਾਇਰਡ ਜਸਟਿਸ ਸਵਤੰਤਰ ਕੁਮਾਰ ਨੇ ਇਸ ਐਕਟ ਕੋ ਲਾਗੂ ਕਰਨੇ ਕੀ ਪ੍ਰੇਰਣਾ ਦੀ ਥੀ। ਮਹਾਨਗਰ ਕੀ ਨਗਰ ਨਿਗਮ ਕਮਿਸ਼ਨਰ ਕੋ ਇਸ ਐਕਟ ਕੀ ਕੋ ਲਾਗੂ ਕਰਨੇ ਕੀ ਸ਼ਕਤੀਆਂ ਦੀ ਗਈ ਥੀ, ਲੇਕਿਨ ਅੰਮ੍ਰਿਤਸਰ ਮੇਂ ਅਭੀ ਵੀ ਲੋਕ ਨਿਰਧਾਰਿਤ ਨਿਯਮੋਂ ਕੀ ਉਲੰਘਨਾ ਕਰ ਪੋਲੀਥੀਨ ਬੈਗ ਕਾ ਖੁੱਲ੍ਹੇਆਮ ਇਸਤੇਮਾਲ ਕਰ ਰਹੇ ਹੈ। ਇਸ ਲਈ ਉਹਨੇ ਇਸਕੇ ਪ੍ਰਤੀ ਕਾਰਵਾਈ ਕਰਨੇ ਕੀ ਮੰਗ ਕੀ ਹੈ। ਵਹੀਂ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਕਿਹਾ ਕਿ ਇਸ ਪਰ ਜਲਦ ਹੀ ਕਾਰਵਾਈ ਕਰਨੇ ਜਾ ਰਹੇ ਹੈ। ਤੋ ਵਹੀਂ ਟ੍ਰੈਫਿਕ ਪੁਲਿਸ ਕੋ ਵੀ ਇਸ ਬਾਰੇ ਮੇਂ ਸੂਚਿਤ ਕੀਆ ਗਿਆ ਹੈ ਕਿ ਜਿਤਨੇ ਵੀ ਪੋਲੀਥੀਨ ਬੈਗ ਸ਼ਹਿਰ ਸੇ ਬਾਹਰ ਸੇ ਵਿਕਨੇ ਕੇ ਲਈ ਆਤੇ ਹੈ ਜਾਂ ਬਾਹਰ ਜਾਤੇ ਹੈ, ਉਨ ਪਰ ਰੋਕ ਲਗਾਈ ਜਾਏ ਔਰ ਉਨ੍ਹੇ ਕਾਬੂ ਕੀਆ ਜਾਏ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਬਿਲਕੁਲ ਜੀ, ਜਿਹੜਾ ਤੁਹਾਡਾ ਕੰਸਰਨ ਹੈ ਬਿਲਕੁਲ ਠੀਕ ਹੈ, ਅਤੇ ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਕਿ ਪਲਾਸਟਿਕ ਵੇਸਟ ਮੈਨੇਜਮੈਂਟ ਰੂਲਸ ਜਿਹੜੇ ਹੈਗੇ ਨੇ ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ। ਆਈ ਵਿਲ ਹੈਵ ਅ ਮੀਟਿੰਗ ਵਿਦ ਮਾਈ MOH ਦੋਨੋਂ ਸਾਡੇ ਜਿਹੜੇ ਹੈਲਥ ਡਾਕਟਰਸ ਨੇ ਅਤੇ ਜਿੰਨੇ ਵੀ ਸਾਡੇ ਚਲਾਨਿੰਗ ਜਿੰਨੇ ਮੈਕਸੀਮਮ ਅਸੀਂ ਕਰ ਸਕਦੇ ਉਸ ਤੋਂ ਅਸੀਂ ਚਲਾਨ ਜਿਹੜੇ ਹੈਗੇ ਨੇ ਹੋਰ ਵਧਾਵਾਂਗੇ। ਇਸ ਦੇ ਨਾਲ ਮੈਂ ਟ੍ਰੈਫਿਕ ਪੁਲਿਸ ਦੇ ਨਾਲ ਵੀ ਗੱਲ ਕਰਾਂਗਾ ਕਿ ਜਿੰਨੇ ਵੀ ਪੋਲੀਥੀਨ ਦੇ ਬੈਗਸ ਜਿਹੜੇ ਬਾਹਰੋਂ ਆਉਂਦੇ ਨੇ ਉਹ ਜਿਹੜੇ ਸਾਡੇ ਨਾਕੇ ਹੈਗੇ ਨੇ ਉਹਦੇ ਉੱਤੇ ਵੱਧ ਤੋਂ ਵੱਧ ਵਿਜਿਲ ਰੱਖਣ ਕਿ ਪਲਾਸਟਿਕ ਦੇ ਜਿਹੜੇ ਬੈਗ ਨੇ ਉਹ ਬਾਹਰੋਂ ਜਦੋਂ ਬਣ ਕੇ ਆਉਂਦੇ ਨੇ ਮੋਸਟਲੀ ਗੁਜਰਾਤ ਵਾਲੀ ਉੱਥੋਂ ਬਣ ਕੇ ਆਉਂਦੇ ਨੇ ਤਾਂ ਉਹਨਾਂ ਉੱਤੇ ਵੀ ਥੋੜ੍ਹਾ ਜਿਹਾ ਚੈੱਕ ਰੱਖਿਆ ਜਾ ਸਕਦਾ। ਪ੍ਰੋਡਕਸ਼ਨ ਜੀ ਚੋਰੀ ਛੁਪੇ ਚੱਲਦੀ ਹੈ। ਪੰਜਾਬ ਇਜ਼ ਵਨ ਆਫ ਦ ਓਨਲੀ ਸਟੇਟ ਜਿੱਥੇ ਪਲਾਸਟਿਕ ਵੇਸਟ ਮੈਨੇਜਮੈਂਟ ਦੇ ਲਈ ਇੱਕ ਸਪੈਸ਼ਲ ਰੂਲਸ ਜਿਹੜੇ ਬਣੇ ਸੀਗੇ ਅਤੇ ਇੱਥੇ ਜਿਹੜਾ ਪਰਟੀਕੁਲਰ PPM ਦਾ ਜਿਹੜਾ ਪਲਾਸਟਿਕ ਹੈ ਉਹ ਬੰਦ ਵੀ ਕੀਤਾ ਗਿਆ ਸੀ ਉਸ ਤੋਂ ਬਾਅਦ ਸਿੰਗਲ ਯੂਜ਼ ਪਲਾਸਟਿਕ ਅਤੇ ਕਾਫੀ ਜਿਹੜੇ ਪਲਾਸਟਿਕਸ ਚੋਰੀ ਛੁਪੇ ਵੀ ਚੱਲਦੇ ਹੈਗੇ ਨੇ। ਆਈ ਵਿਲ ਨੋਟ ਡਿਨਾਈ ਇਟ, ਬਟ ਇਹ ਜਿਹੜੇ ਮੋਸਟਲੀ ਜਿਹੜੇ ਪਲਾਸਟਿਕ ਜਿਹੜੇ ਆ ਰਹੇ ਨੇ ਇਹ ਬਾਹਰਲੀਆਂ ਸਟੇਟਾਂ ਤੋਂ ਜਿੱਥੇ ਕੋਈ ਰੂਲਸ ਇੱਦਾਂ ਦੇ ਨਹੀਂ ਐਗਜਿਸਟ ਕਰਦੇ ਉੱਥੋਂ ਬਣ ਕੇ ਟਰਾਂਸਪੋਰਟ ਹੁੰਦੇ ਨੇ। ਤਾਂ ਇਸ ਕਰਕੇ ਇਹਦੀ ਜਿੱਥੇ ਤੱਕ ਅਸੀਂ ਜਿਹੜੇ ਯੂਜ ਦੀ ਚਲਾਨ ਕਰਾਂਗੇ ਕਿਤੇ ਨਾ ਕਿਤੇ ਮੈਂ ਹੁਣ CP ਸਾਹਿਬ ਦੇ ਨਾਲ ਵੀ ਗੱਲ ਕਰਾਂਗਾ ਕਿ ਜਿਹੜੀ ਪਲਾਸਟਿਕਸ ਦੀ ਜਿਹੜੀ ਟਰਾਂਸਪੋਰਟੇਸ਼ਨ ਹੁੰਦੀ ਆ ਉਹਦੇ ਉੱਤੇ ਵੀ ਅਸੀਂ ਨਿਕੇਲ ਕਰਾਂਗੇ। ਦੇਖੋ ਅੱਜ ਅਸੀਂ ਇੱਕ ਡੈਪੂਟੇਸ਼ਨ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ ਔਰ ਅਸੀਂ ਮੰਗ ਕੀਤੀ ਹੈ ਵੀ ਸ਼ਹਿਰ 'ਚ ਜਿਹੜੇ ਪੋਲੀਥੀਨਸ ਬੈਗਸ ਧੜੱਲੇ ਦੇ ਨਾਲ ਵਿਕ ਰਹੇ ਨੇ, ਯੂਜ਼ ਹੋ ਰਹੇ ਨੇ ਜਾਂ ਬਣ ਰਹੇ ਨੇ, ਉਸ ਨੂੰ ਫੌਰੀ ਤੌਰ 'ਤੇ ਬੈਨ ਲਗਾਇਆ ਜਾਵੇ। ਕਿਉਂਕਿ ਸਾਡਾ 2011 'ਚ ਇੱਕ ਐਕਟ ਬਣਿਆ ਸੀ ਪੰਜਾਬ
ਪੋਲੀਥੀਨ ਕੰਟਰੋਲ ਐਕਟ, ਉਹਦੇ ਵਿੱਚ ਕਲੀਅਰ ਕੱਟ ਲਿਖਿਆ ਸੀ ਵੀ ਜਿਹੜੇ ਪੋਲੀਥੀਨ ਬੈਗਸ ਉਹਦੇ ਨਾਲ ਕਾਫੀ ਸਮੱਸਿਆਵਾਂ ਹੁੰਦੀਆਂ ਨੇ ਔਰ ਪੋਲਿਊਸ਼ਨ ਫੈਲਦਾ ਔਰ ਸੀਵਰੇਜ ਵਗੈਰਾ ਬੰਦ ਹੋ ਜਾਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ, ਜਾਂ ਜਿਹੜੇ ਪਸ਼ੂ ਨੇ ਜਿਹੜੇ ਆਵਾਰਾ ਜਿਹੜੇ ਪਸ਼ੂ ਨੇ ਉਹ ਜੇ ਖਾ ਲੈਂਦੇ ਨੇ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਔਰ ਫਰਟਾਈਲ ਲੈਂਡ 'ਤੇ ਵੀ ਬੜਾ ਫਰਕ ਪੈਂਦਾ ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਪੋਲੀਥੀਨ ਵਗੈਰਾ ਬੰਦ ਨੇ। ਪਹਿਲਾਂ ਵੀ ਬੜੀਆਂ ਕੋਸ਼ਿਸ਼ਾਂ ਹੋਈਆਂ, ਪਹਿਲਾਂ ਵੀ ਕਾਫੀ ਐਨ ਜੀ ਓਜ਼ ਵਗੈਰਾ ਮਿਲੇ, ਇੱਥੇ ਕਾਰਪੋਰੇਸ਼ਨ ਦੀ ਡਿਊਟੀ ਹੈ ਵੀ ਜਿਹੜੇ ਪੋਲੀਥੀਨ ਬੈਗਸ ਨੇ ਹਾਈਕੋਰਟ ਵੱਲੋਂ ਹਦਾਇਤਾਂ ਨੇ, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਨੇ ਵੀ ਜਿਹੜੇ ਪੋਲੀਥੀਨ ਬੈਗਸ ਨੇ ਉਹ ਬਿਲਕੁਲ ਬੈਨ ਹੋਣੇ ਚਾਹੀਦੇ ਨੇ। ਇੱਕ ਮਿਆਰ ਹੈ, ਇੱਕ ਕੁਆਲਿਟੀ ਹੈ ਵੀ ਜਿਹੜੇ 30 μ ਤੋਂ ਘੱਟ ਬੈਗਸ ਨੇ ਜਾਂ 8x12 ਇੰਚਿਸ ਤੋਂ ਘੱਟ ਬੈਗਸ ਨੇ, ਜਿਹੜੇ ਘੱਟ ਕੁਆਲਿਟੀ ਦੇ ਘੱਟ ਮਿਆਰੀ ਬੈਗਸ ਨੇ ਉਹ ਬਿਲਕੁਲ ਫੌਰੀ ਤੌਰ 'ਤੇ ਬੰਦ ਹੋਣੇ ਚਾਹੀਦੇ। ਔਰ ਅੱਜ ਬੜੀ ਹੀ ਹੈਰਾਨੀ ਦੀ ਗੱਲ ਹੈ ਵੀ ਸਾਰੇ ਦੁਕਾਨਦਾਰ, ਸਾਰੇ ਸਬਜ਼ੀ ਵਾਲੇ, ਸਾਰੇ ਫਰੂਟ ਵਾਲੇ, ਈਵਨ ਦੁਕਾਨਦਾਰ ਉਹ ਸਾਰੇ ਉਹ ਯੂਜ਼ ਕਰ ਰਹੇ ਨੇ ਔਰ ਜਿਹੜੇ ਮੈਨੂਫੈਕਚਰਰ ਉਹ ਮੈਨੂਫੈਕਚਰਿੰਗ ਕਰ ਰਹੇ ਨੇ ਉਹ ਟਰਲੇ ਦੇ ਨਾਲ ਵਿਕ ਰਹੇ ਨੇ। ਕਾਰਪੋਰੇਸ਼ਨ ਜੇ ਐਕਸ਼ਨ ਲੈਂਦੀ ਹੈ ਤਾਂ ਥੋੜ੍ਹੇ ਦਿਨਾਂ ਵਾਸਤੇ ਐਕਸ਼ਨ ਲੈਂਦੀ ਹੈ ਔਰ ਫਿਰ ਬਾਅਦ ਵਿੱਚ ਉਹ ਐਕਸ਼ਨ ਲੈਣਾ ਬੰਦ ਕਰ ਦਿੰਦੀ ਹੈ। ਜਦਕਿ ਇੱਕ ਜਿਹੜਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਬਣਿਆ ਸੀ ਉਹਦੇ ਜਿਹੜੇ ਜਸਟਿਸ ਸਵਤੰਤਰ ਕੁਮਾਰ ਸੀ ਉਹਨਾਂ ਨੇ ਵੀ ਕਿਹਾ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਪੋਲੀਥੀਨ ਬੈਗਸ ਨੇ ਉਹ ਬੜੀ ਵੱਡੀ ਸਮੱਸਿਆ ਨੇ। ਅੰਮ੍ਰਿਤਸਰ ਕੇ ਵੇਰਕਾ ਪੁਲ ਕੇ ਨੀਚੇ ਕਾਮ ਕਰਨ ਵਾਲੇ ਲੋਕੋ ਨੇ ਰੋਸ ਪ੍ਰਦਰਸ਼ਨ ਕੀਆ। ਇਸ ਦੌਰਾਨ ਲੋਕੋ ਕਾ ਕਹਿਣਾ ਹੈ ਕਿ ਵੇ ਵੇਰਕਾ ਪੁਲ ਕੇ ਨੀਚੇ ਕਈ ਵਰਸ਼ੋ ਸੇ ਕਾਮ ਕਰ ਰਹੇ ਹੈ, ਜਬ ਪੁਲ ਬਣ ਰਹਾ ਥਾ ਤਬ ਉਨਕਾ ਕਾਮ ਠੱਪ ਹੋ ਗਿਆ ਥਾ, ਲੇਕਿਨ ਅਬ ਪੁਲ ਬਣਨੇ ਕੇ ਬਾਅਦ ਕਾਮ ਚੱਲ ਪੜ ਰਹਾ ਹੈ, ਪਰ ਕਾਰਪੋਰੇਸ਼ਨ ਵਾਲੇ ਉਨ੍ਹੇ ਪਰੇਸ਼ਾਨ ਕਰ ਰਹੇ ਹੈ ਔਰ ਕੁਛ ਲੋਕ ਵਹਾਂ ਪਰ ਆਪਣੀ ਗਾੜੀਆਂ ਲਗਾ ਦੇਤੇ ਹੈ, ਜਿਸ ਕਾਰਨ ਉਨਕੇ ਕਾਮ ਪਰ ਅਸਰ ਪੜਤਾ ਹੈ। ਵਹੀ ਲੋਕੋ ਨੇ ਕਿਹਾ ਕਿ ਵੇ ਜਗ੍ਹਾ ਪਾਰਕਿੰਗ ਕੇ ਲੀਏ ਬਣੀ ਹੈ, ਵੇ ਆਪਣੀ ਗਾੜੀ ਪਾਰਕਿੰਗ ਮੇਂ ਲਗਾਤੀ ਹੈ, ਲੇਕਿਨ ਦੁਕਾਨਦਾਰ ਉਸਕੇ ਨੀਚੇ ਲਕੜੀਆਂ ਫੇਂਕਤੇ ਹੈ, ਜਿਸ ਵਜ੍ਹਾ ਸੇ ਉਨ੍ਹੇ ਮੁਸ਼ਕਿਲ ਹੋਤੀ ਹੈ। ਤੋ ਵਹੀ ਮੌਕੇ ਪਰ ਪਹੁੰਚੀ ਪੁਲਿਸ ਨੇ ਕਿਹਾ ਕਿ ਵੇ ਮਾਮਲੇ ਕੀ ਜਾਂਚ ਕਰ ਰਹੇ ਹੈ। ਉਨ੍ਹਾਂ ਕਿਹਾ ਕਿ ਸ਼ਾਮ ਤੱਕ ਕਾ ਸਮੇਂ ਦਿਆ ਗਿਆ ਹੈ, ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਪਰ ਕਾਰਵਾਈ ਕੀ ਜਾਏਗੀ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਮੇਰਾ ਨਾਮ ਅਮਰਦੀਪ ਸਿੰਘ ਜੀ। ਹਾਂ ਜੀ, ਕਿੱਥੇ ਕੀ ਮਾਮਲਾ ਕਿੱਥੇ ਜੀ? ਮੈਂ ਕਰਦਾ ਹਾਂ ਲੱਕੜ ਦਾ ਕੰਮ। ਹਾਂ ਜੀ, ਕਿਹੜੀ ਜਗ੍ਹਾ ਤੇ? ਆ ਨਾਲੇ ਆਪਣਾ ਆ ਰਹੇ ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ। ਅੱਛਾ ਜੀ। ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ। ਜਦੋਂ ਡੈਡੀ ਦੇ ਹੁਣ ਤੋਂ 10 ਸਾਲ ਤੋਂ ਪਹਿਲਾਂ 15 ਸਾਲ ਦਾ ਲੱਥਣ ਦਿਆ ਮਾਲ ਇੱਥੇ, ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਜਾਂ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ। ਕੌਣ ਕਹਿੰਦਾ ਜੀ? ਆ ਗੁਰਨਾਮ ਸਿੰਘ ਸੀਮਟਾਂ ਵਾਲਾ। ਹਾਂਜੀ, ਮੰਗ ਇਹੋ ਕਰਦੇ ਹਾਂ ਕਿ ਸਾਰੇ ਰੋਟੀ ਖਾਂਦੇ ਹਾਂ, ਮੇਰਾ ਸਰ ਰੋਡ ਦੇ ਕਰਕੇ ਆਉਣ ਕਰਕੇ ਮੈਂ ਵੀ ਇੱਥੇ ਸਾਈਡ 'ਤੇ ਮਾਲ ਲਾਉਂਦਾ ਆਪਣਾ, ਅਤੇ ਬਸ ਇਹੋ ਕਿ ਮਿਹਨਤ ਕੀਤੀ ਜਾ ਰਹੀ ਹੈ ਅਤੇ ਉਹਨੂੰ ਮਿਹਨਤ ਨੂੰ ਕਰਦੇ। ਹਾਂਜੀ ਹਾਂਜੀ, ਅੱਜ ਸਿਰੇ ਵੀ ਡਾਂਗ ਲੈ ਕੇ ਪਿਆ, ਜਦੋਂ ਮਾਲ ਆਇਆ ਮੇਰੇ ਲੱਕੜ ਆਏ ਉਦੋਂ ਡਾਂਗ ਲੈ ਕੇ ਪਿਆ ਹੈ। ਹਾਂਜੀ, ਫਿਰ ਨਹੀਂ ਕੋਈ ਕਿਹਾ, ਸਿਆਣਿਆਂ ਕਰਕੇ ਉਹ ਆਉਂਦੇ ਕਿ ਲੜਨਾ ਨਹੀਂ ਹੈ, ਆਪਾਂ ਬਹਿ ਕੇ ਗੱਲ ਨਿਬੜੂ ਜੋ ਨਿਬੜਦਾ, ਤੁਰਦਾ ਤੁਰਦਾ ਉੱਧਰ। ਹਾਂਜੀ ਹਾਂਜੀ, ਮੈਨੂੰ ਪੈਂਦੀ ਵੀ ਗਲੀ ਆ, ਪੈਂਦੀ ਸਾਰਾ ਮਹੱਲੇ ਵਾਲੇ ਸਹਿਮਤ ਆ, ਆਪਾਂ ਸਾਰਿਆਂ ਨੂੰ ਪੁੱਛ ਕੇ ਲੋ ਇੱਥੇ ਗਏ। ਹਾਂਜੀ ਹਾਂਜੀ, ਬਸ ਕਹਿੰਦਾ ਮੈਂ ਇੱਥੇ ਗਏ ਦਾ ਨਹੀਂ ਲੱਗਣ ਦੇਣਾ, ਮੇਰੀਆਂ ਗੱਡੀਆਂ ਅਤੇ ਟਰਾਲੀਆਂ ਲੱਗਣਗੀਆਂ ਬਸ ਸਾਹਮਣੇ। ਉਹ ਕਹਿੰਦਾ ਮੇਰੀਆਂ ਗੱਡੀਆਂ ਟਰਾਲੀਆਂ ਲੱਗਣਗੀਆਂ, ਨਹੀਂ ਲੱਗਣ। ਹਾਂਜੀ ਹਾਂਜੀ, ਇਹ ਹੁਣ ਸਰਕਾਰੀ ਵੇਖੇ ਨਾ ਕਿ ਉਹਨਾਂ ਨੇ ਤਾਂ ਨਹੀਂ ਦਿੱਤੀ ਇਹਨੂੰ ਜਗ੍ਹਾ, ਪੂਰੀ ਗੁੰਡਾਗਿਰਦੀ। ਹਾਂਜੀ ਹਾਂਜੀ, ਕੰਪਲੇਂਟ ਕੀਤੀ। ਹਾਂਜੀ ਹਾਂਜੀ, ਸਾਰੇ ਆਹ ਦੁਕਾਨਾਂ ਵਾਲੇ ਆਏ। ਹਾਂਜੀ, ਸਾਰਿਆਂ ਨੂੰ ਇਤਰਾਜ਼, ਮਹੱਲੇ ਵਾਲਿਆਂ ਨੂੰ ਜੇ ਕਾਰਪੋਰੇਟ, ਸਾਰਿਆਂ ਨੂੰ ਕਾਰਪੋਰੇਸ਼ਨ ਉਹ ਆਏ, ਇਹਨਾਂ ਦਾ ਸਮਾਨ ਵੀ ਲੈ ਗਏ ਪੈਂਜਰਾਂ ਵਾਲਿਆਂ ਦਾ, ਚੁੱਕ ਗਏ ਉਹ ਵਿਚਾਰੇ, ਸਾਰੇ ਰੋਟੀ ਗਰੀਬ ਬੰਦੇ ਆ, ਇਹ ਰੋਟੀ ਖਾਂਦੇ ਆ ਆਪਣੀ। ਕਿਹੜਾ ਵਾਰ ਵਾਰ ਜਾਂਦਾ ਰਹੇ, ਮੇਰੀਆਂ ਲੱਕੜਾਂ 2-3 ਵਾਰੀ ਇਹਨੇ ਜਗਾਈਆਂ ਕਾਰਪੋਰੇਸ਼ਨ ਨੂੰ ਫੋਨ ਕਰਕੇ, ਫੋਟੋਆਂ ਖਿੱਚ ਕੇ ਪਾ ਦਿੰਦਾ ਜਦੋਂ ਮਾਲ ਆਉਂਦਾ। ਜਾਣ ਕੇ ਕਰਦਾ ਜੀ? ਹਾਂਜੀ ਹਾਂਜੀ। ਕੋਈ ਪੁਰਾਣੀ ਰੰਜਿਸ਼ ਵਗੈਰਾ? ਨਾ ਨਾ, ਕੋਈ ਪੁਰਾਣੀ ਰੰਜਿਸ਼ ਨਹੀਂ।
ਮੇਰਾ ਟਾਇਰਾਂ ਦਾ ਕੰਮ ਜੀ। ਕਿੰਨੇ ਸਾਲਾਂ ਤੋਂ ਕਰਦੇ ਆ? ਇੱਥੇ ਸਾਨੂੰ 20 ਸਾਲ ਹੋ ਗਏ ਜੀ। 20 ਸਾਲ ਪੁੱਲ ਦੇ ਥੱਲੇ 10 ਸਾਲ ਹੋ ਗਏ। ਅੱਛਾ, ਪੁੱਲ ਦੇ ਥੱਲੇ। ਹਾਂਜੀ। ਇਹੀ ਬੰਦਾ ਤੁਹਾਨੂੰ ਤਾਂ ਪਰੇਸ਼ਾਨ ਕਰਦਾ? ਐਸੀ ਇਹੀ ਬੰਦਾ ਹੈ। ਇਹਨੂੰ ਕਿਉਂ ਪਰੇਸ਼ਾਨੀ ਹੁੰਦੀ ਜੀ ਤੁਹਾਡੇ ਨਾਲ? ਸਿਰਫ ਗੱਡੀਆਂ ਨਹੀਂ ਲੱਗਦੀਆਂ ਇਹਦੀਆਂ। ਅੱਛਾ, ਇਹਦੀ ਆਪ ਦੀ ਗੱਡੀ? ਪਹਿਲਾਂ ਮੇਰਾ ਸਮਾਨ ਉੱਥੇ ਪਿਆ ਹੁੰਦਾ ਸੀ ਜਿੱਥੇ ਟਰਾਲੀ ਲੱਗੀ ਹੈ। ਅੱਛਾ। ਫਿਰ ਕਹਿੰਦਾ ਮੈਂ ਗੱਡੀਆਂ ਲਾਣੀਆਂ, ਮੇਰੇ ਨਾਲ ਲੜ ਪਿਆ। ਮੈਂ ਚੱਕ ਕੇ ਸਮਾਨ ਇੱਧਰ ਲਿਆਂਦਾ। ਮਤਲਬ ਉਹਦੀਆਂ ਆਪਣੀਆਂ ਗੱਡੀਆਂ ਨਹੀਂ ਲੱਗਦੀਆਂ ਤਾਂ ਕਰਕੇ ਤੁਹਾਨੂੰ? ਹਾਂਜੀ ਹਾਂਜੀ, ਆਪਣੀਆਂ ਗੱਡੀਆਂ ਲੱਗਦੀਆਂ। ਕੀ ਮੰਗ ਕੀ ਕਰਦੇ ਆ? ਮੰਗ ਇਹੋ ਕਰਦੇ ਆ ਕਿ ਸਾਡੇ ਘਰ ਚਲਾਈ ਜਾਵੇ। ਅਸੀਂ ਘਰ ਬਹਿ ਜਾਂਦੇ ਹਾਂ, ਘਰ ਬਹਿ ਜਾਂਦੇ ਨੂੰ ਕਿ ਸਾਰਿਆਂ ਦੇ ਘਰਾਂ ਜਾਟਾ ਪਾ ਦੇ, ਰਾਸ਼ਨ ਚਲਾਈ ਜਾਵੇ, ਦਵਾਈ ਦਾ ਖਰਚਾ, ਟਾਇਰਾਂ ਦਾ ਕੰਮ ਜੀ। ਹਾਂਜੀ ਹਾਂਜੀ, ਟਾਇਰਾਂ ਦਾ। ਮਤਲਬ ਜਿਹੜਾ ਪੋਲ ਦੇ ਥੱਲੇ ਉਹਨਾਂ ਨੂੰ ਧੱਕੇਸ਼ਾਹੀ ਕਰ ਰਿਹਾ ਜੀ? ਧੱਕੇਸ਼ਾਹੀ ਜੀ। ਗੁੰਡਾਗਰਦੀ ਕੀਤੀ? ਗੁੰਡਾਗਰਦੀ ਹੈਗੇ, ਹਰ ਕੋਈ ਗਰੀਬ ਆਪਣੀ ਮਿਹਨਤ ਕਰਕੇ ਸਾਰਾ ਆਣ ਕੇ ਇੱਥੇ ਸਵੇਰੇ ਸਫਾਈ ਕਰੀ ਦੀ, ਝਾੜੂ ਮਾਰੀ ਦਾ। ਇਹਨਾਂ ਨੇ ਕਦੀ ਇੱਕ ਲਿਫਾਫਾ ਵੀ ਚੁੱਕਿਆ ਐਂ ਨਹੀਂ ਕੀਤਾ। ਮਤਲਬ ਤੁਹਾਨੂੰ ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਕਦੀ ਤੰਗ ਨਹੀਂ ਕੀਤਾ? ਨਹੀਂ ਕੀਤਾ, ਨਹੀਂ ਕੀਤਾ। ਸਾਨੂੰ 10 ਸਾਲ ਹੋ ਗਏ ਆ, ਕਿਸੇ ਨੇ ਨਹੀਂ ਤੰਗ ਕੀਤਾ, ਕਿਸੇ ਨੇ ਨਹੀਂ ਕੀਤਾ 10 ਸਾਲ ਹੋ ਗਏ। ਇਹ ਬੰਦਾ ਹੈਗਾ, ਇਸ ਜਗ੍ਹਾ 'ਤੇ ਕੋਈ ਹੱਕ ਨਹੀਂ ਹੈ, ਸਰਕਾਰੀ ਜਗ੍ਹਾ ਵਾ, ਸਰਕਾਰੀ ਜਗ੍ਹਾ ਹੈ, ਪਿਆਰ ਨਾਲ ਵਰਤੀ ਜਾ ਸਕਦੀ ਹੈ, ਧੱਕੇ ਨਾਲ ਨਹੀਂ। ਇਹ ਧੱਕੇਸ਼ਾਹੀ ਕਰ ਰਿਹਾ? ਧੱਕੇਸ਼ਾਹੀ। ਗਰੀਬ ਪਰਿਵਾਰਾਂ ਨਾਲ ਧੱਕੇਸ਼ਾਹੀ ਕੀਤੀ? ਹਾਂਜੀ ਹਾਂਜੀ। ਸਾਹਮਣੇ ਜਿਹੜੀ ਜਗ੍ਹਾ ਹੈਗੀ, ਉੱਥੇ ਲੋਕਾਂ ਨੇ ਤੁਹਾਡੇ ਕੋਲ ਇਲਜ਼ਾਮ ਲਾਇਆ, ਕੀ ਸਰ ਸਾਰਾ ਨਾਮ? ਕਿਹੜੇ ਲੋਕਾਂ ਨੇ ਇਲਜ਼ਾਮ ਲਾਇਆ ਸਰ? ਜਿਹੜੇ ਟਰਾਲੀਆਂ ਵਗੈਰਾ ਲਾਉਂਦੇ ਸੀ? ਕਿਹੜੇ ਟਰਾਲੀਆਂ ਲਗਾਉਂਦੇ ਸਰ? ਜਿਹੜੇ ਉੱਥੇ ਬੰਦੇ ਲਾਉਂਦੇ ਟਰਾਲੀਆਂ ਅਤੇ ਪੈਂਚਰ ਵਗੈਰਾ, ਅਤੇ ਉਹ ਕਹਿੰਦੇ ਇਹਨਾਂ ਨੂੰ ਸਾਨੂੰ ਤੰਗ ਪਰੇਸ਼ਾਨ ਕੀਤਾ? ਬਿਲਕੁਲ, ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ, ਬਿਲਕੁਲ ਲਿਆਓ ਮੇਰੇ ਮੂੰਹ 'ਤੇ ਲਿਆਓ ਸਰ। ਉਹਨਾਂ ਵੱਲੋਂ ਕਿਹਾ ਯਾਰ ਕਿ ਕਾਰਪੋਰੇਸ਼ਨ ਫੋਟੋਆਂ ਵਗੈਰਾ ਵੀ ਪਾਉਂਦੇ ਆ, ਅਤੇ ਕਾਰਪੋਰੇਸ਼ਨ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਇੱਥੇ ਸਟਾਈਆਂ ਮੇਰੀਆਂ ਗੱਡੀਆਂ, ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਜੋ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ, ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲਾਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋਈ ਬੰਦੇ ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਇਹ ਲੱਕੜਾਂ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੋਂ ਤੱਕ ਉਹ ਕੁਰਸੀ ਬਣੀ ਹੋਈ ਆ, ਇੱਥੋਂ ਤੱਕ ਲੱਕੜਾਂ ਲਾਈਆਂ। ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ ਵੀ ਸਾਡੇ ਗਾਹਕ ਇੱਧਰ ਆਉਂਦੇ ਆ, ਅਤੇ ਪੈਂਚਰਾਂ ਵਾਲੇ ਅਤੇ ਆਪਾਂ ਸਰ ਮੈਂ ਗੱਡੀਆਂ ਬਿਲਕੁਲ ਸਾਈਡ 'ਤੇ ਲਾਉਣਾ ਵੀ ਇਹਨਾਂ ਦੇ ਗੱਡੀਆਂ ਚੱਲਦੀਆਂ ਰਹਿਣ, ਆਉਂਦੀਆਂ ਰਹਿਣ ਵੀ, ਅਤੇ ਇਹਨਾਂ ਦਾ ਕੰਮ ਚੱਲਦਾ ਰਹੇ। ਮੈਂ ਤਾਂ ਕੁਛ ਕੀਤਾ ਨਹੀਂ ਪੈਂਚਰਾਂ ਵਾਲਿਆਂ ਨੂੰ। ਹਾਂ, ਆਰੇ ਵਾਲਿਆਂ ਨੂੰ ਜ਼ਰੂਰ ਕਿਹਾ ਵੀ ਉਹਨਾਂ ਲੱਕੜਾਂ ਜ਼ਿਆਦਾ ਅਨਨੈਸੈਸਰੀ ਲੱਕੜਾਂ ਸਟਾਈਆਂ ਸੀ, ਚਲੋ ਥੋੜ੍ਹੇ ਵਾਲੇ ਲੱਕੜਾਂ ਨਾਲ ਪਿੱਲਰ ਦੇ ਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ ਸੀ, ਇਹਨਾਂ ਤੋੜ ਅੱਗੇ ਤੱਕ ਲੱਕੜਾਂ ਸਟਾਈਆਂ, ਜਾ ਕੇ ਗੁਟਕੋ ਗੱਡੀ ਲੱਗਣ ਦੀ ਜਗ੍ਹਾ ਨਹੀਂ ਰਹਿੰਦੀ, ਇਸ ਕਰਕੇ ਆਪਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ। ਇਹਨਾਂ ਦੇ ਨਾਲ ਬੰਦੇ ਸਾਰੇ ਬਾਹਰ ਦੇ ਮਹੱਲੇ ਦਾ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਆ ਕੇ ਵੀ ਕਿਸੇ ਨੂੰ ਪਰੇਸ਼ਾਨ ਕਰ ਰਹੇ, ਪੈਂਚਰਾਂ ਵਾਲੇ ਮੈਨੂੰ ਆ ਕੇ ਮੂੰਹ ਦੇ ਕਹਿ ਦੇਣ ਵੀ ਅਸੀਂ ਪਰੇਸ਼ਾਨ ਕਰਦੇ ਹਾਂ, ਜਾਂ ਉਹਨਾਂ ਦੀਆਂ ਫੋਟੋਆਂ ਪਾਈਆਂ ਨੇ ਅੱਜ ਤੱਕ, ਕੋਈ ਪ੍ਰੂਫ ਕਰ ਦੇਵੇ ਅਤੇ ਜਿਸ ਤਰ੍ਹਾਂ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ। ਪੈਂਚਰਾਂ ਵਾਲਾ ਕਹਿੰਦਾ ਜੀ, ਕਹਿੰਦਾ ਮੇਰਾ ਵੀ ਸਮਾਨ ਨਾ ਸਮਾਨ ਚੁੱਕਿਆ, ਅੱਜ ਉਹ ਕਾਰਪੋਰੇਸ਼ਨ ਵਾਲੇ ਸਰ ਆਉਂਦੇ ਆ, ਉਹ ਇੱਕ ਵਾਰੀ ਸਾਰੀ ਸਫਾਈ ਕਰਦੇ ਆ। ਉੱਪਰ ਇਹ ਜਗਦੇਵ ਸਿੰਘ ਆਰੇ ਵਾਲਾ ਹੈ, ਉਹਦੇ ਨਾਲ ਸਾਡਾ ਕੋਈ ਕਨੈਕਸ਼ਨ ਹੈ, ਉੱਪਰ ਇਹ ਦੂਰ ਹੈ, ਉਹਨਾਂ ਦੇ ਵੀ ਲੱਕੜਾਂ ਚੁੱਕ ਕੇ ਲੈ ਗਏ, ਉਹਨਾਂ ਦੇ ਕੋਲੋਂ ਕਿਹੜਾ ਚੱਕੋ ਲੈ ਗਏ, ਕਿਉਂਕਿ ਜੋ ਕਾਰਪੋਰੇਸ਼ਨ ਵਾਲੇ ਆਉਂਦੇ ਉਹਨਾਂ ਨੂੰ ਸਾਰੀ ਇੱਕ ਵਾਰੀ ਕਰਨੀ ਤੋਂ ਪਿੱਛੋਂ ਕਰਦੇ ਆਏ ਸਫਾਈ ਸਾਰੀ, ਉਹ ਪਿੱਛੋਂ ਬਟਾਲਾ ਰੋਡ ਤੋਂ ਹੀ ਸਫਾਈ ਕਰਦੇ ਆ ਰਹੇ। ਸਿਰਫ ਇਹਨਾਂ ਨੂੰ ਪ੍ਰੋਗਰਾਮ ਹੈ, ਹੋਰ ਕਿਸੇ ਨੂੰ ਪ੍ਰੋਗਰਾਮ ਨਹੀਂ? ਹੋਰ ਕੇ ਸਾਡੀ ਦੁਕਾਨ ਦੇ ਸਾਹਮਣੇ ਤਾਂ ਸਾਨੂੰ ਪ੍ਰੋਬਲਮ ਆਉਣੀ ਹੈ, ਅਸੀਂ ਗੱਡੀਆਂ ਦੇ ਸਾਹਮਣੇ ਲੈਣੇ, ਹੋਰ ਉਹਨਾਂ ਨੂੰ ਆਪਣੀਆਂ ਗੱਡੀਆਂ ਲਾਉਂਦੇ ਤਾਂ ਇਹਨਾਂ ਨੂੰ ਪਰੇਸ਼ਾਨੀ ਹੁੰਦੀ ਤਾਂ? ਹਾਂ, ਗੱਡੀਆਂ ਅਸੀਂ ਲਾਉਂਦੇ, ਸਾਨੂੰ ਪਰੇਸ਼ਾਨੀ ਹੁੰਦੀ, ਸਾਡੇ ਕਸਟਮਰ ਆਉਂਦੇ, ਸਾਨੂੰ ਪਰੇਸ਼ਾਨੀ ਹੁੰਦੀ ਹੈ, ਕਸਟਮਰ ਲਾਉਣ ਵਾਸਤੇ ਜਗ੍ਹਾ ਹੀ ਨਹੀਂ ਹੁੰਦੀ, ਅਸੀਂ ਕਿੱਥੇ ਲਾਈਏ ਗੱਡੀਆਂ? ਦੱਸੋ, ਜਦੋਂ ਕਿ ਕਾਰਪੋਰੇਸ਼ਨ ਨੇ ਜਗ੍ਹਾ ਬਣਾਈ ਹੋਈ ਹੈ ਪਾਰਕਿੰਗ ਵਾਸਤੇ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਉਹ ਕਹਿੰਦੇ ਸੀ ਗਰੀਬ ਵਰਗ ਹੈਗੇ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਕੀ ਗਰੀਬ ਪਰਿਵਾਰ ਦੇ ਕੰਮ ਕਰਦੇ ਆ, ਸਾਨੂੰ ਤੰਗ ਪਰੇਸ਼ਾਨ? ਕਿਹੜੇ ਗਰੀਬ ਪਰਿਵਾਰ ਦੇ? ਉਹ ਗਰੀਬ ਪਰਿਵਾਰ, ਉਹ ਤਾਂ ਮੈਨੂੰ ਕਹਿੰਦੇ ਤੁਹਾਡੀ ਗੱਡੀਆਂ ਭੰਨ ਦੇਣੀਆਂ। ਗਰੀਬ ਪਰਿਵਾਰ ਦਾ ਬੰਦਾ ਇਹੋ ਜਿਹਾ ਕਿਹਨਾਂ ਕਰਦਾ? ਔਰ ਇੱਥੇ ਬੰਦੇ ਪਰੇ ਦੇ ਵਿੱਚ ਬੱਲਾ ਗੱਲ ਕਰਕੇ, ਇੱਥੇ ਭੋਲੇ ਸ਼ਾਹ ਜੀ ਹੈਗੇ ਨੇ ਪ੍ਰਧਾਨ, ਉਹਨਾਂ ਦੇ ਨਾਲ ਗੱਲ ਕਰਕੇ ਵੀ ਠੀਕ ਹੈ, ਮੈਂ ਲੱਕੜਾਂ ਪਰੇ ਪਰੇ ਪਿੱਲਰ ਦੇ ਲਾਗੇ ਸਟਾਵਾਂਗਾ, ਫਿਰ ਮੁੱਕਰ ਗਿਆ ਗੱਲ, ਤੂੰ ਫਿਰ ਅੱਗੇ ਤੋੜ ਲੱਕੜਾਂ ਸਟਾਤੀਆਂ, ਜਾ ਕੇ ਸਾਡੀ ਗੱਡੀ ਲਗਾਉਣ ਜਗ੍ਹਾ ਨਹੀਂ ਹੈਗੀ। ਬੇਸ਼ੱਕ ਭੋਲਾ ਸ਼ਾਹ ਇਸ ਚੀਜ਼ ਦਾ ਗਵਾਹ ਹੈ, ਭੋਲਾ ਪ੍ਰਧਾਨ ਜ਼ਿੰਮੇਵਾਰ ਇੱਥੋਂ ਦਾ, ਉਹਨੂੰ ਪੁੱਛ ਲਓ, ਬੇਸ਼ੱਕ ਭੋਲੇ ਸ਼ਾਹ ਨੂੰ ਪੁੱਛ ਲਓ ਵੀ ਮੈਂ ਪਰੇ 'ਚ ਗੱਲਾਂ ਕਰ ਰਿਹਾ, ਇੱਥੇ ਬਿੱਟੂ ਪ੍ਰਧਾਨ ਨਹੀਂ ਹੋਰ ਪ੍ਰਧਾਨ ਜੀ। ਉਹ ਵਾਰ ਬੰਦਿਆਂ ਦੇ ਵਿੱਚ ਬੰਦਾ ਗੱਲ ਕਰਕੇ ਮੁੱਕਰ ਗਿਆ ਵੀ ਮੈਂ ਨਹੀਂ ਠੀਕ, ਮੈਂ ਤਾਂ ਲੱਕੜਾਂ ਸਟੋਣੀ ਸਟੋਣੀ, ਜੋ ਮਜ਼ਾਕ ਕਰ ਲਈ ਜੋ ਕਰ ਲਈ, ਜਾਂ ਪੁਲਿਸ ਚੱਲ ਜਾ ਜਿੱਥੇ ਮਰਜ਼ੀ ਚੱਲ ਜਾ, ਜੋ ਮਰਜ਼ੀ ਕਰ ਲਾ।
ਸਤਿਗੁਰੂ ਬਾਬਾ ਲਾਲ ਦਿਆਲ ਆਸ਼ਰਮ ਦਿਲਬਾਗ ਨਗਰ ਬਸਤੀ ਗੁਜਰਾ ਚੜ੍ਹਨ ਮੇਂ ਗੁਰੂ ਪੂਰਨਿਮਾ ਵਿਆਸ ਪੂਜਾ ਕਾ ਸ਼ੁਭਰਮ ਹਵਨ ਯੱਗ ਕੇ ਸਾਥ ਹੁਆ। ਸਾਕੇਤ ਵਾਸੀ ਮਹਾਮੰਡਲੇਸ਼ਵਰ 1008 ਮਹੰਤ ਗੰਗਾਦਾਸ ਜੀ ਮਹਾਰਾਜ ਕੇ ਪਰਮ ਸ਼ਿਸ਼ਯ ਵ ਆਸ਼ਰਮ ਕੇ ਮੌਜੂਦਾ ਗੱਦੀ ਨਸ਼ੀਨ ਮਹਾਮੰਡਲੇਸ਼ਵਰ 1008 ਮਹੰਤ ਕੇਸ਼ਵਦਾਸ ਮਹਾਰਾਜ ਨੇ ਆਪਣੇ ਸਤਸੰਗ ਸੰਕੀਰਤਨ ਕੇ ਮਾਧਿਅਮ ਸੇ ਸਭੀ ਉਪਸਥਿਤ ਭਕਤੋਂ ਕੋ ਬਧਾਈ ਦੀ ਔਰ ਹਮੇਸ਼ਾ ਆਪਣੇ ਸ਼ਿਸ਼ਯ ਕੋ ਗੁਰੂ ਕੇ ਬਤਾਏ ਮਾਰਗ ਪਰ ਚੱਲਨੇ ਕੇ ਲਈ ਪ੍ਰੇਰਿਤ ਕੀਆ। ਮਹਾਮੰਡਲੇਸ਼ਵਰ 1008 ਮਹੰਤ ਕੇਸ਼ਵਦਾਸ ਮਹਾਰਾਜ ਨੇ ਉਪਸਥਿਤ ਸੰਗਤ ਕੋ ਆਸ਼ੀਰਵਾਦ ਦੇਤੇ ਹੋਏ ਕਿਹਾ ਕਿ ਕਣ ਕਣ ਮੇਂ ਰਮੇ ਰਾਮ ਕੇ ਦਰਸ਼ਨ ਕਾ ਰਾਸਤਾ ਹੈ ਨਾਮਦਾਨ, ਇਸ ਲਈ ਗੁਰੂ ਸ਼ਿਸ਼ਯ ਕੀ ਪਰੰਪਰਾ ਸਭਸੇ ਪੁਰਾਣੀ ਹੈ। ਅੱਛੇ ਸੰਸਕਾਰ ਵਾਲਾ ਵਿਅਕਤੀ ਹੀ ਆਪਣੇ ਗੁਰੂ ਕੀ ਸੇਵਾ ਕਰ ਸਕਦਾ ਹੈ। ਉਹਨੇ ਕਿਹਾ ਕਿ ਅਗਰ ਗੁਰੂ ਆਪਣੇ ਸ਼ਿਸ਼ਯ ਕੋ ਸਹੀ ਮਾਰਗ ਬਤਾਤੇ ਹੈ ਤੋ ਉਸ ਮਾਰਗ ਕੋ ਅਪਣਾ ਲੈਣਾ ਚਾਹੀਏ। ਉਹਨੇ ਆਗੇ ਕਿਹਾ ਕਿ ਗੁਰੂ ਔਰ ਸ਼ਿਸ਼ਯ ਕਾ ਸੰਬੰਧ ਕੇਵਲ ਅਲੌਕਿਕ ਸੰਬੰਧ ਨਹੀਂ ਹੈ ਬਲਕਿ ਇਹ ਪੂਰਵ ਜਨਮ ਮੇਂ ਕੀਏ ਗਏ ਸਤਕਰਮੋ ਕੇ ਫਲ ਕਾ ਪ੍ਰਸਾਦ ਸਰੂਪ ਹੈ। ਇਸ ਦੌਰਾਨ ਵਿਧਾਇਕ ਮਹਿੰਦਰ ਭਗਤ, ਗਗਨ ਭਗਤ, ਕਾਕਾ ਪੂਰਵ ਸਾਂਸਦ ਸੁਸ਼ੀਲ ਰਿੰਕੂ ਕੀ ਧਰਮ ਪਤਨੀ ਸੁਨੀਤਾ ਰਿੰਕੂ, ਪੂਰਵ ਪਾਰਸ਼ਦ ਦੀਪਕ ਸ਼ਾਰਦਾ, ਰਜਨੀ ਸ਼ਾਰਦਾ, ਪ੍ਰਭਾ ਸ਼ਾਰਦਾ, ਕੀਰਤੀ ਸ਼ਾਰਦਾ, ਵਿਮਲਾ ਰਾਣੀ, ਪ੍ਰਵੀਨ ਸ਼ਾਰਦਾ, ਕੁਲਦੀਪ ਸ਼ਾਰਦਾ, ਵਿਨੋਦ ਸ਼ਾਰਦਾ, ਰਮੇਸ਼ ਸ਼ਾਰਦਾ ਪਰਿਵਾਰ ਨੇ ਆਸ਼ੀਰਵਾਦ ਪ੍ਰਾਪਤ ਕੀਆ। ਇਸ ਅਵਸਰ ਪਰ ਆਸ਼ਰਮ ਕੀ ਸੰਗਤ ਵ ਸੰਕੀਰਤਨ ਮੰਡਲੀ ਨੇ ਆਪਣੇ ਭਜਨੋਂ ਕੇ ਮਾਧਿਅਮ ਸੇ ਸਾਰੇ ਵਾਤਾਵਰਣ ਕੋ ਭਕਤੀਮੇ ਬਣਾਇਆ। ਇਸ ਮੌਕੇ ਪਰ ਆਈ ਹੋਈ ਸੰਗਤ ਨੇ ਆਪਣੇ ਗੁਰੂ ਮਹਾਮੰਡਲੇਸ਼ਵਰ 1008 ਮਹੰਤ ਕੇਸ਼ਵਦਾਸ ਮਹਾਰਾਜ ਜੀ ਕੇ ਮਸਤਕ ਪਰ ਤਿਲਕ ਲਗਾ ਕਰ ਉਨਸੇ ਆਸ਼ੀਰਵਾਦ ਦੀਏ। ਇਸ ਅਵਸਰ ਪਰ ਧਰਮਪਾਲ ਸ਼ਰਮਾ, ਰਾਜੇਸ਼ ਲਾਡੀ, ਕਰਨ ਬਾਲੀ, ਸੁਨੀਲ ਕੁਮਾਰ, ਸੈਮ ਵਰਮਾ, ਅਰੁਣ ਸ਼ਰਮਾ, ਨਕੁਲ ਚੌਹਾਨ, ਗਗਨ ਸਹਿਦੇਵ, ਪਵਨ ਕੁਮਾਰ, ਅਸ਼ਵਨੀ ਕੁਮਾਰ, ਧਰਮਪਾਲ ਸ਼ਰਮਾ, ਮਨਨ ਵਰਮਾ, ਅਸ਼ੋਕ ਵਰਮਾਨੀ, ਅੰਕੁਸ਼ ਮਹਾਜਨ ਆਦਿ ਸੇਵਕ ਵੀ ਉਪਸਥਿਤ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੰਦੀਪ ਸ਼ਰਮਾ ਕੇ ਸਾਥ ਕੁਸ਼ ਚਾਵਲਾ ਕੀ ਰਿਪੋਰਟ। ਪ੍ਰਾਚੀਨ ਪਰੰਪਰਾ ਸਨਾਤਨ ਧਰਮ ਵਿੱਚ ਜੋ ਚਲੀ ਆ ਰਹੀ ਹੈ ਉਸਮੇ ਗੁਰੂ ਪੂਜਾ ਕਾ ਬੜਾ ਮਹੱਤਵ ਹੋਤਾ ਹੈ। ਵਿਆਸ ਪੂਜਾ ਹੈ ਆਜ ਕੇ ਦਿਨ ਗੱਦੀ ਬਾਬਾ ਲਾਲ ਦਿਆਲ ਜੀ ਚੌਂਕ ਕਰਮਾ ਰੋਡੀ, ਇਹ ਬਾਬਾ ਲਾਲ ਜੀ ਕੀ 22 ਗੱਦੀਓਂ ਮੇਂ ਗੱਦੀ ਹੈ, 500 ਵਰਸ਼ ਪੁਰਾਣੀ ਗੱਦੀ ਹੈ। ਯਹਾਂ ਪਰ ਸਨਾਤਨ ਧਰਮ ਕੇ ਹਰ ਤਿਉਹਾਰ ਬੜੀ ਧੂਮਧਾਮ ਸੇ ਮਨਾਏ ਜਾਤੇ ਹੈ, ਜਿਸ ਤਰ੍ਹਾਂ ਰਾਮ ਨਵਮੀ ਹੈ, ਕ੍ਰਿਸ਼ਨ ਜਨਮਅਸ਼ਟਮੀ ਹੈ, ਵਿਆਸ ਪੂਜਾ ਹੈ, ਅਨਯ ਕਈ ਉਤਸਵ ਹੈ, ਸਭ ਇਸ ਗੱਦੀ ਬਾਬਾ ਲਾਲ ਜੀ ਮੇਂ ਮਨਾਏ ਜਾਤੇ ਹੈ। ਆਜ ਸਵੇਰੇ 7 ਵਜੇ ਸੇ ਹੀ ਵਿਆਸ ਪੂਜਾ ਕਾ ਉਤਸਵ ਮਨਾਇਆ ਜਾ ਰਹਾ ਹੈ ਜੋ ਦੇਰ ਰਾਤ ਤੱਕ ਚਲਤਾ ਰਹੇਗਾ। ਜਿਤਨੇ ਵੀ ਬਾਬਾ ਲਾਲ ਜੀ ਕੇ ਅਨੁਯਾਈ ਹੈ, ਸੇਵਕ ਹੈ, ਸਭ ਕੋ ਯਹੀ ਕਹਿਣਾ ਚਾਹੂੰਗਾ ਕਿ ਬਾਬਾ ਲਾਲ ਜੀ ਕੇ ਬਤਾਏ ਹੋਏ ਮਾਰਗ ਪਰ ਚਲੇ, ਧਰਮ ਕਾ ਪ੍ਰਚਾਰ ਕਰੇ। ਗੁੱਗਾ ਪੀਰ ਵੈਲਫੇਅਰ ਸੁਸਾਇਟੀ ਅੱਡਾ ਹੁਸ਼ਿਆਰਪੁਰ ਫਾਟਕ ਜਲੰਧਰ ਕੀ ਔਰ ਸੇ ਹਰ ਵਰਸ਼ ਕੀ ਤਰ੍ਹਾਂ ਇਸ ਵਰਸ਼ ਵੀ ਜ਼ਰੂਰਤਮੰਦ ਲੜਕੀਓਂ ਕਾ ਚੌਥਵਾਂ ਸਮੂਹਿਕ ਵਿਵਾਹ ਸਮਾਰੋਹ ਕਾ ਆਯੋਜਨ 28 ਅਗਸਤ ਦਿਨ ਬੁੱਧਵਾਰ ਕੋ ਪ੍ਰਾਤੇ 11 ਵਜੇ ਕੀਆ ਜਾ ਰਿਹਾ ਹੈ। ਇਸੇ ਸੰਬੰਧ ਮੇਂ ਪਹਿਲੀ ਮੀਟਿੰਗ ਕਾ ਆਯੋਜਨ ਓਮ ਨਮਹ ਸ਼ਿਵਾਏ ਗੌਰਮੈਂਟ ਨੇ ਕੀਆ ਗਿਆ। ਇਸ ਮੌਕੇ ਪਰ ਸਭਾ ਕੇ ਅਧਿਅਕਸ਼ ਰਾਜਿੰਦਰ ਵਰਮਾ, ਦੀਸ਼ਾ ਜਨਰਲ ਸਚਿਵ ਮੱਖਣ ਸਿੰਘ, ਉਪ ਪ੍ਰਧਾਨ ਸੁਨੀਲ ਮਦਾਨ ਨੇ ਬਤਾਇਆ ਕਿ ਅਬ ਤੱਕ ਉਨਕੀ ਸੋਸਾਇਟੀ 124 ਜੋੜੋਂ ਕੀ ਸ਼ਾਦੀ ਕਰਵਾ ਚੁੱਕੀ ਹੈ। ਵਹੀਂ ਉਹਨਾਂ ਨੇ ਬਤਾਇਆ ਕਿ ਇਸ ਸਮਾਰੋਹ ਮੇਂ ਸ਼ਹਿਰ ਕੇ ਗਣਮਾਨਿਆ ਲੋਕ ਵ ਪ੍ਰਸ਼ਾਸਨਿਕ ਅਧਿਕਾਰੀ ਵੀ ਵਿਸ਼ੇਸ਼ ਰੂਪ ਸੇ ਸ਼ਾਮਿਲ ਹੋਂਗੀ। ਉਹਨਾਂ ਨੇ ਬਤਾਇਆ ਕਿ ਇਸ ਦੌਰਾਨ ਨਵ ਵਿਵਾਹਿਤ ਜੋੜੋਂ ਕੋ ਘਰੇਲੂ ਜ਼ਰੂਰਤ ਸੰਬੰਧੀ ਹਰ ਪ੍ਰਕਾਰ ਕਾ ਸਮਾਨ ਵੀ ਪ੍ਰਦਾਨ ਕੀਆ ਜਾਏਗਾ ਔਰ ਬਰਾਤੀਓਂ ਕੇ ਲੀਏ ਵਿਭਿੰਨ ਪ੍ਰਕਾਰ ਕੇ ਵਿਅੰਜਨੋਂ ਕਾ ਪ੍ਰਬੰਧ ਵੀ ਕੀਆ ਜਾਏਗਾ। ਇਸ ਅਵਸਰ ਪਰ ਕੋਸ਼ਾਧਿਅਕਸ ਸਤੀਸ਼ ਮਲਹੋਤਰਾ, ਉਪ ਚੇਅਰਮੈਨ ਜੀਵਨ ਕੁਮਾਰ, ਐਡਵਾਈਜ਼ਰ ਐਸ ਕੇ ਕਪੂਰ, ਵਰਿੰਦਰ ਕਪੂਰ, ਕੁਲਦੀਪ ਭਾਟੀਆ, ਨਿਪੁੰਨ ਭੰਡਾਰੀ, ਵਿਵੇਕ ਮਲਹੋਤਰਾ, ਜਤਿੰਦਰ ਮਲਿਕ ਸਹਿਤ ਸੋਸਾਇਟੀ ਕੇ ਅਨਯ ਸਦੱਸਿਆਗਣ ਵੀ ਉਪਸਥਿਤ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਰੇਂਦਰ ਬਾਬਾ ਕੀ ਰਿਪੋਰਟ। ਗੁੱਗਾ ਪੀਰ ਵੈਲਫੇਅਰ ਸੁਸਾਇਟੀ ਰਜਿਸਟਰਡ ਅੱਡਾ ਹੁਸ਼ਿਆਰਪੁਰ ਫਾਟਕ ਵੱਲੋਂ 14ਵਾਂ ਸਮੂਹਿਕ ਵਿਵਾਹ ਕਾਰਿਕ੍ਰਮ 28 ਅਗਸਤ
ਦਿਨ ਬੁੱਧਵਾਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਰੂਰਤਮੰਦ ਪਰਿਵਾਰਾਂ ਦੀ ਲੜਕੀਆਂ ਦੀ ਸ਼ਾਦੀ ਕਰਵਾਈ ਜਾਂਦੀ ਹੈ ਔਰ ਉਹਨਾਂ ਲੜਕੀਆਂ ਨੂੰ ਘਰੇਲੂ ਜ਼ਰੂਰਤ ਦਾ ਸਮਾਨ ਤੋਂ ਇਲਾਵਾ ਆਏ ਹੋਏ ਮਹਿਮਾਨਾਂ ਦਾ ਪ੍ਰੀਤੀ ਭੋਜ ਵੀ ਸੁਸਾਇਟੀ ਆਪਣੇ ਵੱਲ ਕਰਦੀ ਹੈ ਔਰ ਇਸ ਸਮਾਰੋਹ ਵਿੱਚ ਸ਼ਹਿਰ ਦੇ ਗਣਮਾਨੇ ਵਿਅਕਤੀਆਂ ਤੋਂ ਇਲਾਵਾ ਸ਼ਹਿਰ ਦੇ ਜਿਹੜੇ ਸਾਡੇ ਸਮਾਜਿਕ ਔਰ ਧਾਰਮਿਕ ਔਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈ ਉਹ ਵੀ ਇਸ ਵਿੱਚ ਸ਼ਾਮਿਲ ਹੁੰਦੇ ਨੇ ਔਰ ਅਸੀਂ ਆਪ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਪ੍ਰੋਗਰਾਮ ਵਿੱਚ ਆਪ ਜੀ ਸਾਰੇ ਸ਼ਾਮਿਲ ਹੋ ਕੇ ਇਸ ਪ੍ਰੋਗਰਾਮ ਦੀ ਸ਼ੋਭਾ ਨੂੰ ਵਧਾਓ ਔਰ ਗੁੱਗਾ ਪੀਰ ਵੈਲ ਸੁਸਾਇਟੀ ਵੱਲੋਂ ਇਸ ਸਾਲ ਵੀ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਉਹਦੇ ਵਿੱਚ ਅਸੀਂ 124 ਵਿਆਹ ਪਹਿਲਾਂ ਕਰਾ ਚੁੱਕੇ ਹਾਂ ਹੁਣ ਵੀ ਜਿੰਨੇ ਪਰਿਵਾਰ ਆਉਣਗੇ ਉਹ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਉਹਨਾਂ ਦੇ ਵਿਆਹ ਕੀਤੇ ਜਾਣਗੇ ਉਹਦੇ ਵਿੱਚ 26 ਤਰੀਕ ਨੂੰ ਮਹਿੰਦੀ ਦੀ ਰਸਮ ਹੈ 27 ਤਰੀਕ ਦਾ ਗੁੱਗਾ ਹੈ 28 ਦੇ ਵਿਆਹ ਵੇ ਉਹਦੇ ਸਾਰੇ ਭੈਣ ਭਰਾਵਾਂ ਨੇ ਹੁੰਮ ਹੁੰਮ ਆ ਕੇ ਦਰਸ਼ਨ ਦੇਣੇ ਉਹਦੇ ਜਿਹੜੀਆਂ ਸਾਡੀਆਂ ਕਮੀਆਂ ਪੇਸ਼ੀਆਂ ਉਹ ਤੁਸੀਂ ਦੱਸਣੀਆਂ ਹੈ ਅਸੀਂ ਕੁਝ ਨਹੀਂ ਕਰਨ ਜੋਗੇ ਜੋ ਤੁਸੀਂ ਕਮੀਆਂ ਪੇਸ਼ੀਆਂ ਦੱਸੋਗੇ ਅਸੀਂ ਅੱਗੇ ਪੂਰੀਆਂ ਕਰਾਂਗੇ ਜੈ ਗੁੱਗਾ ਪੀਰ ਜੀ ਦੀ ਬਹੁਤ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਅੱਡਾ ਹੁਸ਼ਿਆਰਪੁਰ ਚੌਂਕ ਜਲੰਧਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਤਾਰ 14ਵੇਂ ਸਾਲ ਸਮੂਹਿਕ ਵਿਆਹ ਦਾ ਆਯੋਜਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਗਰੀਬ ਲੜਕੀਆਂ ਨੂੰ ਉਹਨਾਂ ਦਾ ਬਹੁਤ ਸ਼ਾਨ ਸ਼ੌਕਤ ਨਾਲ ਵਿਆਹ ਕੀਤਾ ਜਾਂਦਾ ਹੈ ਅਤੇ ਉਹਨਾਂ ਦੇ ਘਰ ਦੇ ਜ਼ਰੂਰਤ ਦਾ ਸਮਾਨ ਵੀ ਦਿੱਤਾ ਜਾਂਦਾ ਹੈ ਸਭ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਇਸ ਵਿਆਹ ਵਿੱਚ ਸ਼ਾਮਿਲ ਹੋਵੋ ਅਤੇ ਆਪਣੀ ਸ਼ਰਧਾ ਅਨੁਸਾਰ ਵੱਧ ਤੋਂ ਵੱਧ ਦਾਨ ਦਿਓ ਤਾਂ ਜੋ ਇਸ ਆਯੋਜਨ ਸਫਲ ਕੀਤਾ ਜਾ ਸਕੇ ਹਰ ਸਾਲ ਦੀ ਤਰ੍ਹਾਂ ਜੋ ਇੱਥੇ ਗੁੱਗਾ ਪੀਰ ਵੈਲਫੇਅਰ ਸੁਸਾਇਟੀ ਚੌਂਕ ਅੱਡਾ ਹੁਸ਼ਿਆਰਪੁਰ ਨਜ਼ਦੀਕ ਰੇਲਵੇ ਫਾਟਕ ਦੇ ਵਿੱਚ ਅਸੀਂ ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਾਉਂਦੇ ਹਾਂ ਉਹ ਇਸ ਵਾਰ ਵੀ 28 ਅਗਸਤ ਦਿਨ ਬੁੱਧਵਾਰ ਨੂੰ ਬੜੀ ਧੂਮ ਧਮੱਕੇ ਨਾਲ ਉਹ ਸਾਰੇ ਜਿੰਨੇ ਵੀ ਇੱਥੇ ਸਾਡੇ ਮੈਂਬਰ ਆਏ ਹਨ ਇਹਨਾਂ ਦੇ ਸਹਿਯੋਗ ਨਾਲ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਸਾਰੇ ਹੀ ਕਾਰਜ ਅਸੀਂ ਪੂਰੇ ਕਰਦੇ ਹਾਂ ਅੱਜ ਤੋਂ ਪਹਿਲਾਂ ਅਸੀਂ 124 ਜੋੜਿਆਂ ਦੇ ਪਹਿਲਾਂ ਵਿਆਹ ਕਰਾ ਚੁੱਕੇ ਹਾਂ ਔਰ ਇਸ ਵਾਰ ਵੀ ਸਾਡਾ ਟਾਰਗੇਟ 21 ਜੋੜਿਆਂ ਦਾ ਅਸੀਂ ਕਿਹਾ ਹੋਇਆ ਜਿੰਨੇ ਸਾਡੇ ਕੋਲ ਆ ਗਏ ਉਹਨਾਂ ਦੇ ਅਸੀਂ ਇੱਥੇ ਵਿਆਹ ਕਰਾਵਾਂਗੇ ਔਰ ਉਹਦੇ ਵਿੱਚ ਜ਼ਰੂਰਤਮੰਦ ਲੜਕੀਆਂ ਨੂੰ ਜੋ ਵੀ ਸਮਾਨ ਦਿੱਤਾ ਜਾਂਦਾ ਹੈ ਔਰ ਖਾਣਾ ਔਰ ਜੋ ਜਿੰਨੇ ਵੀ ਬਰਾਤੀ ਜੋ ਆਉਂਦੇ ਹਨ ਸਾਰਿਆਂ ਦਾ ਅਸੀਂ ਮਾਨ ਸਨਮਾਨ ਕਰਕੇ ਉਹ ਸਾਰਾ ਪ੍ਰੋਗਰਾਮ ਵਧੀਆ ਢੰਗ ਨਾਲ ਹੁੰਦਾ ਹੈ ਇਹ ਜਿਹੜੀ ਸਾਡੀ ਸੁਸਾਇਟੀ ਹੈ ਇਹ ਪਿਛਲੇ 14-15 ਸਾਲ ਤੋਂ ਬਣੀ ਹੈ ਔਰ ਇਹ ਸਾਡਾ 14ਵਾਂ ਪ੍ਰੋਗਰਾਮ ਹੈ ਜੋ ਕਿ 28 ਅਗਸਤ ਨੂੰ ਆ ਰਿਹਾ ਪਹਿਲਾਂ 26 ਤਰੀਕ ਨੂੰ ਜਨਮਅਸ਼ਟਮੀ ਮਨਾਈ ਜਾਂਦੀ ਹੈ ਔਰ 27 ਤਰੀਕ ਨੂੰ ਗੁੱਗਾ ਨੌਮੀ ਦਾ ਬੜਾ ਭਾਰਾ ਮੇਲਾ ਲੱਗਦਾ ਇੱਥੇ ਔਰ ਉਸ ਮੇਲੇ ਦੇ ਵਿੱਚ ਇਲਾਕਾ ਨਿਵਾਸੀ ਹੁੰਮ ਮਾ ਕੇ ਪੁੱਜਦੇ ਹਨ ਉਹ ਵੀ ਸੁਸਾਇਟੀ ਉਹ ਮੇਲੇ ਦਾ ਪ੍ਰਬੰਧ ਕਰਦੀ ਹੈ ਔਰ 28 ਤਰੀਕ ਨੂੰ ਇਹ ਜੋ ਸ਼ਾਦੀਆਂ ਇੱਥੇ ਹੋ ਰਹੀਆਂ ਜ਼ਰੂਰਤਮੰਦ ਲੜਕੀਆਂ ਦੀਆਂ ਆਪ ਤੁਸੀਂ ਆਓ ਔਰ ਨਾਲ ਸਹਿਯੋਗ ਕਰੋ ਔਰ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜੋ ਵੀ ਸਲਾਹ ਮਸ਼ਵਰਾ ਤੁਸੀਂ ਦਿਓਗੇ ਅਸੀਂ ਉਸ ਤੋਂ ਵੱਧ ਚੜ੍ਹ ਕੇ ਇਸ ਵਾਰ ਵੀ ਜਿਵੇਂ ਅਸੀਂ ਪਿਛਲੇ ਸਾਲ ਕਰਦੇ ਹਾਂ ਇਸ ਵਾਰ ਵੀ ਵਧੀਆ ਢੰਗ ਨਾਲ ਅਸੀਂ ਕਰਾਂਗੇ ਊਸ਼ਾ ਮਾਤਾ ਮਹਾਰਾਜ ਜੀ ਕੇ ਮੁਹੱਲਾ ਗੋਬਿੰਦਗੜ੍ਹ ਮੰਦਿਰ ਜਲੰਧਰ ਮੇਂ ਗੁਰੂ ਪੂਜਾ ਕਾ ਆਯੋਜਨ ਬੜੀ ਹੀ ਧੂਮਧਾਮ ਔਰ ਸ਼ਰਧਾ ਭਾਵ ਸੇ ਕੀਆ ਗਿਆ ਇਸ ਆਯੋਜਨ ਮੇਂ ਬੜੀ ਸੰਖਿਆ ਮੇਂ ਸ਼ਰਧਾਲੂ ਸ਼ਾਮਿਲ ਹੋਏ ਔਰ ਮੰਦਿਰ ਮੇਂ ਪੂਜਾ ਅਰਚਨਾ ਕੀ ਇਸ ਭਵਯ ਆਯੋਜਨ ਕੀ ਸ਼ੁਰੂਆਤ ਭਕਤੋਂ ਦੁਆਰਾ ਪੂਜਾ ਔਰ ਅਰਚਨਾ ਸੇ ਹੋਈ ਜਿਸ ਸੇ ਮੰਦਿਰ ਕਾ ਵਾਤਾਵਰਣ ਆਧਿਆਤਮਿਕ ਤੱਕ ਸੇ ਭਰ ਗਿਆ
श्रद्धालुओं ने दीप जलाकर और मंत्रोच्चारण के साथ भगवान की आराधना की। तो वहीं कार्यक्रम के दौरान विकास अरोड़ा एंड पार्टी तथा वरुण एंड पार्टी जालंधर वालों ने माता जी की महिमा का गुणगान कर उपस्थित भक्तों को झूमने पर विवश कर दिया, जिसके बाद महंत कृष्ण गोपाल जी ने सत्संग का आयोजन किया। उनके प्रवचनों ने भक्ति और आध्यात्मिकता की गहराई को उजागर किया। उन्होंने जीवन में गुरु के महत्व और उनके मार्गदर्शन पर प्रकाश डाला। उनके शब्दों ने उपस्थित भक्तों को आत्मिक शांति और प्रेरणा प्रदान की। इस अवसर पर विशेष अतिथियों के रूप में श्री राम शर्मा, रितु शर्मा, संदीप शर्मा, विकास अरोड़ा, आशु, शुभम और भोला भी उपस्थित रहे। उन्होंने भी इस धार्मिक आयोजन में अपनी उपस्थिति दर्ज करवाई और भक्तों के साथ मिलकर पूजा अर्चना की। पूजा और सत्संग के बाद कार्यक्रम का समापन प्रसाद रूपी लंगर वितरण के साथ हुआ। जालंधर से हलचल के लिए कैमरामैन रजनीश शर्मा की रिपोर्ट। जी मिलना है भगवान से, इंसान से कैसे दाखिल होगा बंदे। ਸਮੂਹ ਸਾਧ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਸ਼ੁਭ ਮੁਹੂਰਤ 'ਤੇ, ਸ਼ੁਭ ਦਿਨ 'ਤੇ ਗੁਰਪੁਰਬ ਮਾਨ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੀਆਂ ਮਨੋਕਾਮਨਾ ਪੂਰ ਕਰਨ। ਸਭ ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਬਣੋ, ਸੇਵਾ ਕਰੋ ਅਤੇ ਆਪਣੇ ਗੁਰੂਆਂ ਦੀ ਸੇਵਾ ਕਰੋ। ਜੈ ਮਾਂ, ਜੈ ਮਾਂ।
वो साचे दरबार की जय। श्री उषा माता मंदिर मोहल्ला गोविंदगढ़ में आज 21 जुलाई को बड़े हर्षोल्लास से बड़ी सारी संगत के साथ मिलजुल कर गुरु महाराज जी की गुरु पूजा मनाई जा रही है, व्यास पूजा, जिसमें सारी संगतों ने बढ़ चढ़कर भाग लिया और गुरु चरण कमल में अपना सिर झुकाकर सबसे ही अपने मुंह मांगी, मुराद मांगी और महाराज जी ने सबको शुभ शुभ आशीर्वाद दिया। हम सब यही चाहते हैं कि जो भी इस कलयुग में गुरु ही आधार हैं, गुरु ही सब कुछ हैं, आप भी गुरु की शरण लें और गुरु की शरण में जाकर नाम को जप कर अपने जीवन को सफल बनाए। हम सब परिवार, जय माँ परिवार, हम उषा माता मंदिर की तरफ से सारे समूह, सारे जंदल वासियों को शुभ शुभ आशीष देते हैं, महाराज की तरफ से शुभ आशीर्वाद, सबको ही गुरु पूर्णिमा की बहुत बहुत बधाई, धन्यवाद। प्राचीन शिव मंदिर श्री चंद्रेश्वर विद्यापीठ संन्यास आश्रम बाग बहरिया कपूरथला रोड जालंधर में ब्रह्मलीन 1008 श्री स्वामी निरंजनानंद गिरी जी के वर्तमान गद्दीनशीन परमाध्यक्ष महामंडलेश्वर श्री श्री 1008 महंत देवेंद्रानंद गिरी महाराज जी की अध्यक्षता में गुरु पूर्णिमा महोत्सव मनाया गया। इससे पहले रखे गए श्री रामचरित्र मानस पाठ के भोग डाले गए। तदोपरांत संगत ने महंत देवेंद्रानंद गिरी महाराज के समक्ष पूजा अर्चना कर आशीर्वाद प्राप्त किया। महंत देवेंद्रानंद गिरी महाराज ने उपस्थित संगत को कहा कि गुरु ही सत्य का मार्ग दिखाते हैं, गुरु के बिना जीवन की कल्पना भी नहीं की जा सकती। अपना सब कुछ गुरु को समर्पित कर दीजिए, आपके जीवन में सिर्फ सफलताएं होंगी। जालंधर से हलचल की कैमरामैन संदीप शर्मा के साथ कुश चावला की रिपोर्ट। प्राचीन श्री राम मंदिर मनोकामना सिद्ध हनुमान मंदिर मंडी फेंटनगंज जालंधर के महंत बंसीदास महाराज की अध्यक्षता में गुरु पूर्णिमा महोत्सव श्रद्धा भाव से मनाया गया। इससे पहले महंत बंसीदास महाराज ने अपने ब्रह्मलीन गुरु महंत महामंडलेश्वर 1008 महंत भक्तिदास महाराज की तस्वीर पर तिलक अभिषेक कर पूजा अर्चना की, जिसके बाद भजन मंडली ने संकीर्तन कर सारे माहौल को भक्तिमय बनाया। इस मौके पर महंत बंसीदास महाराज ने अपने मुखारविंद से उपस्थित संगत को कहा कि गुरु ही है जो शिष्य को अंधेरे से प्रकाश की ओर का मार्ग दिखाता है। वहीं उन्होंने कहा कि गुरु ही है जो हमें अच्छे और बुरे का मार्ग दिखाता है, गुरु की महिमा अपरंपार है। अंत में संगत के बीच गुरु का अटूट लंगर भी वितरित किया गया। जालंधर से हलचल के लिए कैमरामैन संदीप शर्मा के साथ कुश चावला की रिपोर्ट।
ਮਨੋਕਾਮਨਾ ਸਿੱਧ ਹਨੂੰਮਾਨ ਜੀ ਮੰਦਿਰ ਪੂਜ ਸਤਿਗੁਰਦੇਵ ਭਗਵਾਨ ਕਿ ਅੱਜ ਗੁਰੂਪੁਰਬ ਇਸ ਗੁਰੂਪੁਰਬ ਪਰ ਗੁਰੂ ਪੂਰਨਿਮਾ ਕੀ ਸਮਸਤ ਭਗਤੋਂ ਕੋ ਬਹੁਤ ਬਹੁਤ ਸ਼ੁਭਕਾਮਨਾਏ ਬਹੁਤ ਬਹੁਤ ਵਧਾਈ ਮੰਗਲ ਕਾਮਨਾ ਹਨੁਮੰਤ ਲਾਲ ਜੀ ਮਹਾਰਾਜ ਜੀ ਕਿਰਪਾ ਆਪ ਸਭੀ ਕੇ ਘਰ ਮੇ ਬਣੀ ਰਹੇ ਸਤਿਗੁਰਦੇਵ ਕੀ ਕਿਰਪਾ ਬਣੀ ਰਹੇ ਆਪ ਸਭੀ ਕੇ ਲੀਏ ਮੰਗਲ ਕਾਮਨਾ ਬਹੁਤ ਬਹੁਤ ਵਧਾਈ ਸ਼੍ਰੀ ਰਾਧੇ ਸ਼ਿਆਮ ਮੰਦਿਰ ਮੁਹੱਲਾ ਗੋਬਿੰਦਗੜ੍ਹ ਜਲੰਧਰ ਮੇਂ ਗੁਰੂ ਪੂਰਨਿਮਾ ਕਾ ਆਯੋਜਨ ਮਹੰਤ ਦਮਯੰਤੀ ਦਾਸ ਮਹਾਰਾਜ ਜੀ ਕੀ ਅਧਿਅਕਸ਼ਤਾ ਮੇਂ ਕੀਆ ਗਿਆ ਜਿਸ ਮੇਂ ਗੁਰੂ ਭਕਤੋਂ ਨੇ ਆਪਣੇ ਗੁਰੂ ਮਹੰਤ ਦਮਯੰਤੀ ਦਾਸ ਕੇ ਮਾਥੇ ਪਰ ਤਿਲਕ ਕੀਆ ਔਰ ਹਾਥ ਮੇਂ ਮੌਲੀ ਬਾਂਧ ਕਰ ਆਸ਼ੀਰਵਾਦ ਪ੍ਰਾਪਤ ਕੀਆ ਇਸ ਮੌਕੇ ਪਰ ਸੰਕੀਰਤਨ ਮੰਡੀ ਨੇ ਸੰਕੀਰਤਨ ਕਰ ਸਾਰੇ ਵਾਤਾਵਰਣ ਕੋ ਭਕਤੀਮੇ ਬਣਾਇਆ ਮਹੰਤ ਦਮਯੰਤੀ ਦਾਸ ਨੇ ਉਪਸਥਿਤ ਭਕਤੋਂ ਕੋ ਕਹਾ ਕਿ ਗੁਰੂ ਪੂਰਨਿਮਾ ਉਸੇ ਕਹਤੇ ਜਿਸ ਦਿਨ ਚੰਦਰ ਆਪਣੇ ਪੂਰਨ ਰੂਪ ਮੇਂ ਰਹਿ ਕਰ ਸਮਸਤ ਸੰਸਾਰ ਕੋ ਅਲੋਕਿਤ ਕਰ ਦੇਤੇ ਹੈ ਠੀਕ ਉਸੇ ਪ੍ਰਕਾਰ ਸੇ ਪੂਰਨ ਸਤਿਗੁਰੂ ਜਿਨਕਾ ਅਰਥ ਵਹੀ ਜੋ ਅੰਧਕਾਰ ਸੇ ਪ੍ਰਕਾਸ਼ ਕੀ ਔਰ ਯਾਤਰਾ ਕਰਾਤੇ ਹੈ ਇਸ ਅਵਸਰ ਪਰ ਸਮਾਜ ਸੇਵਕ ਸੁਦੇਸ਼ ਧਵਨ ਅਸ਼ਵਨੀ ਧੰਡ ਰਾਜੀਵ ਮਹਿੰਦਰੋ ਅਸ਼ੋਕ ਗੁਪਤਾ ਸਾਧੂ ਗੁਪਤਾ ਮਧੂ ਗੁਪਤਾ ਕਮਲੇਸ਼ ਭੰਡਾਰੀ ਮੀਨੂ ਗੁਪਤਾ ਰਿਸ਼ੀ ਗੁਪਤਾ ਕੀਰਤੀ ਗੁਪਤਾ ਨੀਨਾ ਗੁਪਤਾ ਚੰਚਲ ਕੱਕੜ ਰਾਮ ਅਰੋੜਾ ਨੇ ਵਿਸ਼ੇਸ਼ ਰੂਪ ਸੇ ਸ਼ਾਮਿਲ ਹੋਕਰ ਆਪਣੇ ਗੁਰੂ ਮਹੰਤ ਦਮਯੰਤੀ ਦਾਸ ਕੋ ਫੂਲ ਮਾਲਾ ਪਹਿਨਾ ਕਰ ਗੁਰੂ ਪੂਜਾ ਕੀ ਉਸਕੇ ਉਪਰੰਤ ਆਰਤੀ ਕੀ ਗਈ ਵ ਭੰਡਾਰੇ ਕਾ ਵੀ ਆਯੋਜਨ ਕੀਆ ਗਿਆ ਅੰਤ ਮੇਂ ਮਹੰਤ ਦਮਯੰਤੀ ਦਾਸ ਨੇ ਸੁਦੇਸ਼ ਧਵਨ ਵ ਅਸ਼ਵਨੀ ਧੰਡ ਕੋ ਸਨਮਾਨਿਤ ਵੀ ਕੀਆ ਜਲੰਧਰ ਸੇ ਹਲਚਲ ਕੀ ਕੈਮਰਾਮੈਨ ਸੰਦੀਪ ਸ਼ਰਮਾ ਕੇ ਸਾਥ ਕੁਸ਼ ਚਾਵਲਾ ਕੀ ਰਿਪੋਰਟ ਸਤਿਗੁਰ ਦੀਨ ਦਯਾਲ ਮਹਾਰਾਜ ਆਜ ਗੁਰੂ ਪੂਰਨਿਮਾ ਹੈ ਗੁਰ ਕਾ ਮਤਲਬ ਹੈ ਕਿ ਪਰਮਾਤਮਾ ਕੇ ਚਰਨੋ ਸੇ ਜੋੜਨਾ ਮਨੁਸ਼ਯ ਕੋ ਸਰੀਰ ਗੁਰੂ ਨਹੀਂ ਹੈ ਗੁਰੂ ਕੇ ਬਚਨ ਗੁਰੂ ਹੈ ਜੋ ਉਨ ਬਚਨੋ ਪੇ ਚਲਤਾ ਹੈ ਉਸ ਮਾਰਗ ਪੇ ਚਲਤਾ ਹੈ ਵੋ ਆਪਣੀ ਜ਼ਿੰਦਗੀ ਸੁਧਾਰ ਲੇਤਾ ਹੈ ਔਰ ਆਪਣਾ ਕਲਿਆਣ ਕਰ ਲੇਤਾ ਹੈ ਗੁਰੂ ਕੇ ਬਤਾਏ ਮਾਰਗ ਪਰ ਚਲਤਾ ਹੈ ਗੁਰੂ ਕੇ ਬਚਨੋ ਪਰ ਚਲਤਾ ਹੈ ਉਸ ਕੋ ਗੁਰੂ ਕਹਿਤੇ ਹੈ ਕਿ ਜਿਨ੍ਹੋਂ ਸਨ ਮਾਰਗ ਪਰ ਚਲਾਇਆ ਹੈ ਉਸ ਕੋ ਗੁਰੂ ਨਾ ਅੱਜ ਕੱਲ੍ਹ ਗੁਰੂ ਕਹਿਤੇ ਹੈ ਕਿ ਸਰੀਰ ਕੋ ਗੁਰੂ ਕਹਿਤੇ ਸਰੀਰ ਕੋ ਉਨਕੇ ਬਚਨੋ ਪਰ ਚਲਣਾ ਹੀ ਮਨੁਸ਼ਯ ਕਾ ਕਲਿਆਣ ਹੈ ਜੋ ਗੁਰੂ ਕੇ ਬਚਨੋ ਪਰ ਚਲੇ ਉਸਕਾ ਕਲਿਆਣ ਹੈ ਪਰਮਾਤਮਾ ਵੀ ਜੋੜਦੇ ਹੈ ਉਹ ਪਰਮਾਤਮਾ ਕਾ ਨਾਮ ਸਿਮਰਨ ਕਰੋ ਪਰਮਾਤਮਾ ਕਾ ਧਿਆਨ ਕਰੋ ਮਨੁਸ਼ਯ ਕਾ ਜੀਵਨ ਮਿਲਾਓ ਬੜਾ ਬੜੇ ਭਾਗ ਮਾਨੁਸ ਧਨ ਪਾਵੋ ਸੁਰ ਦੁਰਲਭ ਸਭ ਗ੍ਰੰਥ ਗਾਓ ਸਾਧਨ ਧਾਮ ਮੁਕਤ ਕਾ ਦੁਆਰ ਪਾਏ ਨੇ ਕੀ ਪਰਲੋਕ ਸੁਧਾਰ ਕਿਉਂ ਨਹੀਂ ਪਰਲੋਕ ਸੰਵਾਰ ਆਪਣਾ ਮਨੁਸ਼ਯ ਕਾ ਜਨਮ ਪਾ ਕੇ ਮਨੁਸ਼ਯ ਕਾ ਚੋਲਾ ਪਾ ਕੇ ਅਤੇ ਪਾਏ ਨੇ ਕੀ ਪਰਲੋਕ ਸੰਵਾਰ ਅਤੇ ਮਨੁਸ਼ਯ ਕਾ ਜੀਵਨ ਬੜਾ ਦੁਰਲਭ ਹੈ ਚੌਰਾਸੀ ਲਾਗ ਉਹਨੇ ਹੋਏ ਮਨੁਸ਼ਯ ਚੇਤਨ ਕਾ ਆਇਆ ਹੈ ਉਹ ਮਨੁਸ਼ਯ ਕਿਆ ਉਸਕੋ ਨਰ ਕਹਿਤੇ ਹੈ
ਆਦਾ ਨਾਰਾਇਣ ਨਾਰਾਇਣ ਭਗਵਾਨ ਕਾ ਨਾਮ ਹੈ ਔਰ ਨਰ ਮਨੁਸ਼ ਕਹਿਤੇ ਤੋ ਆਦਾ ਭਗਵਾਨ ਬਣ ਗਿਆ ਔਰ ਆਪਣਾ ਉਦਾਰ ਕਰੇ ਤਾਂ ਭਗਵਾਨ ਕੇ ਚਰਨੋਂ ਮੈਂ ਵਿਲੀਨ ਹੋ ਜਾਏ ਫਿਰ 84 ਲਾ ਕੇ ਉਹਨੇ ਤੋਂ ਛੂਟ ਕੇ ਔਰ ਪਰਮਾਤਮਾ ਕੇ ਚਰਨੋਂ ਮੈਂ ਲੀਨ ਹੋ ਜਾਏ ਅਤੇ ਗੁਰੂ ਕੇ ਬਸਨੋਂ ਪਰ ਜੋ ਚਲੇ ਉਸਕੋ ਗੁਰੂ ਕਹਿਤੇ ਹੈ ਉਸਕੋ ਮਨੁਸ਼ਯ ਕਹਿਤੇ ਕਿ ਮੈਨੇ ਗੁਰੂ ਧਾਰਨ ਕੀਆ ਹੁਆ ਹੈ ਗੁਰੂ ਧਾਰਨ ਕਾ ਬੜਾ ਬਹੁਤ ਬੜਾ ਮਹੱਤਵ ਹੈ ਤੋ ਆਜ ਕੱਲ੍ਹ ਕਿਆ ਕਹਿਤੇ ਹੈ ਜੀ ਗੁਰੂ ਸਰੀਰ ਕੋ ਕਿ ਗੁਰੂ ਚਰਨ ਗੁਰੂ ਕੇ ਚਰਨ ਦਬਾਓ ਗੁਰੂ ਕੇ ਪਾਸ ਰਹੋ ਔਰ ਜੋ ਉਨਕਾ ਵਚਨ ਹੈ ਜੋ ਉਨਕਾ ਦਿਆ ਹੁਆ ਹੈ ਉਸਕੋ ਭੁੱਲ ਜਾਤਾ ਇਨਸਾਨ ਉਸਕੋ ਯਾਦ ਰੱਖੋ ਔਰ ਆਪਣੇ ਜੀਵਨ ਕੋ ਸੰਵਾਰ ਲੋ ਬੜੇ ਭਾਗਯਮਾਨ ਉਸ ਤਨ ਪਾਓ। अखिल भारतीय दुर्गा सेना संगठन की ओर से जालंधर के दमोरिया पुल नज़दीक दुर्गा सेना संगठन के कार्यालय में गुरु पूर्णिमा का महोत्सव मनाया गया। इस मौके पर संगठन के सदस्यों ने श्री श्री 108 महाराज स्वामी सिकंदर व गुरु माँ नीरज रतन सिकंदर की विदेश यात्रा होने के चलते उनके भक्तों ने ऑनलाइन होकर अपने गुरु महाराज स्वामी सिकंदर व गुरु माँ नीरज रतन सिकंदर जी का आशीर्वाद दिया तथा उनकी तस्वीर के समक्ष पूजा अर्चना कर सभी के सुखमय जीवन की मंगल कामना की। इस मौके पर पंडित चक्रदेव जोशी, अश्विनी कुमार यादव, अमित गुप्ता, कमल मल्होत्रा, आयुष यादव, अंकुर मल्होत्रा, अनूप शर्मा, अखिल भारतीय दुर्गा सेना संगठन की महिला विंग की लक्ष्मी शर्मा, पूजा शर्मा, मीना जैन, राधा अरोड़ा, नीना जैरत सहित असंख्य भक्तजन उपस्थित रहे। जालंधर से हलचल के लिए कैमरामैन संदीप शर्मा के साथ कुश चावला की रिपोर्ट। ਗੁਰੂਰ ਮਹਾਗੁਰੂ ਵਿਸ਼ਨੂੰ ਗੁਰੂ ਦੇਵ ਮਹੇਸ਼ਵਰ ਗੁਰੂ ਸਾਕਸ਼ਾਤ ਪਰਮ ਪਰਮਾ ਤਸਮੈ ਸ਼੍ਰੀ ਗੁਰੂ ਵਿਓ ਨਮਃ। ਆਜ ਯਹਾਂ ਹਮਾਰੇ ਸਵਾਮੀ ਜੀ ਤੋਂ ਉਪਸਥਿਤ ਤੋਂ ਨਹੀਂ ਹੈ, ਠੀਕ ਹੈ, ਕੈਨੇਡਾ ਮੈਂ ਬੈਠੇ ਹੈ, ਲੇਕਿਨ ਉਨਕੇ ਤਰਫ ਸੇ ਮੈਂ ਆਪਕੋ ਸਭਕੋ ਅਭਿਨੰਦਨ ਗੁਰੂ ਪੂਰਨਿਮਾ ਕੇ ਉਪਲਕਸ਼ ਹੈ। ਇਹ ਆਜ ਗੁਰੂ ਪਰਵ ਹੈ, ਸਵਾਮੀ ਜੀ ਕਾ ਹਮੇ ਸਭੀ ਮਿਲਕਰ ਪੂਜਨ ਵੀ ਕੀਆ, ਠੀਕ ਹੈ, ਗੁਰੂ ਕਾ ਪੂਜਨ ਵੀ ਕਰਨਾ ਚਾਹੀਏ, ਗੁਰੂ ਕਾ ਆਸ਼ੀਰਵਾਦ ਵੀ ਲੈਣਾ ਚਾਹੀਏ ਔਰ ਸਵਾਮੀ ਜੀ ਕੇ ਤਰਫ ਸੇ ਸਭੀ ਲੋਗੋਂ ਕੋ ਗੁਰੂ ਪੂਰਨਿਮਾ ਕੇ ਉਪਲਕਸ਼ ਮੈਂ ਹਾਰਦਿਕ ਅਭਿਨੰਦਨ ਸਵਾਗਤ ਔਰ ਸਭਕੋ ਆਸ਼ੀਰਵਾਦ। ਧਰਮਪਾਲ ਗੁਪਤਾ ਆਪਣੀ ਸੰਸਾਰਿਕ ਯਾਤਰਾ ਕੋ ਪੂਰਨ ਕਰ ਪ੍ਰਭੂ ਚਰਨੋਂ ਮੇਂ ਵਿਲੀਨ ਹੋ ਗਏ ਹੈ। ਉਨਕੀ ਆਤਮਿਕ ਸ਼ਾਂਤੀ ਹੇਤੁ ਸ਼ਰਧਾਂਜਲੀ ਸਭਾ ਕਾ ਆਯੋਜਨ ਮਹਾਵੀਰ ਜੈਨ ਭਵਨ ਕਪੂਰਥਲਾ ਚੌਂਕ ਜਲੰਧਰ ਮੇਂ ਕੀਆ ਗਿਆ। ਇਸ ਮੌਕੇ ਪਰ ਪੰਡਿਤੋਂ ਨੇ ਸ਼੍ਰੀ ਗਰੁੜ ਪੁਰਾਣ ਜੀ ਕੇ ਪਾਠ ਕਾ ਭੋਗ ਡਾਲ ਕਰ ਸਵਰਗੀ ਧਰਮਪਾਲ ਗੁਪਤਾ ਕੀ ਆਤਮਿਕ ਸ਼ਾਂਤੀ ਹੇਤੁ ਪ੍ਰਾਰਥਨਾ ਕੀ। ਇਸ ਮੌਕੇ ਪਰ ਪੂਰਵ ਸਾਂਸਦ ਸੁਸ਼ੀਲ ਰਿੰਕੂ, ਵਿਧਾਇਕ ਮਹਿੰਦਰ ਭਗਤ, ਵਿਧਾਇਕ ਰਮਨ ਅਰੋੜਾ, ਪੂਰਵ ਵਿਧਾਇਕ ਸ਼ੀਤਲ ਅੰਗੁਰਾਰ, ਪੂਰਵ ਡਿਪਟੀ ਮੇਅਰ ਸੁਰਿੰਦਰ ਕੁਮਾਰ, ਪੰਚਵਟੀ ਗੋਸ਼ਾਲਾ ਕੇ ਪ੍ਰਧਾਨ ਲੱਕੀ ਮਲਹੋਤਰਾ ਵ ਪਰਿਵਾਰਿਕ ਸਦੱਸਿਓ ਮੇਂ ਸੁਨੀਤਾ ਗੁਪਤਾ, ਰਾਜੀਵ ਗੁਪਤਾ, ਰਜਨੀ ਗੁਪਤਾ, ਸੁਨੀਲ ਗੁਪਤਾ, ਸ਼ੇਫਾਲੀ ਗੁਪਤਾ, ਸ਼ਿਪਰਾ, ਨਿਤਿਨ ਮਹਾਜਨ, ਅਨਿਕੇਤ ਗੁਪਤਾ, ਮੰਨਤ ਗੁਪਤਾ, ਨਿਵਾਨ, ਰਾਧਿਆ, ਮਿਆਂਸ਼ ਸਹਿਤ ਸ਼ਹਿਰ ਕੇ ਰਾਜਨੀਤਿਕ, ਧਾਰਮਿਕ ਤਥਾ ਸਮਾਜਿਕ ਵਰਗ ਸੇ ਜੁੜੇ ਲੋਕੋਂ ਨੇ ਪਹੁੰਚ ਕਰ ਸਵਰਗੀ ਧਰਮਪਾਲ ਗੁਪਤਾ ਕੋ ਭਾਵਭਿੰਨੀ ਸ਼ਰਧਾਂਜਲੀ ਭੇਂਟ ਕੀ। ਅੱਜ ਬਹੁਤ ਹੀ ਦੁੱਖ ਭਰੇ ਸਮੇਂ ਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਅੰਕਲ ਜੀ ਸਵਰਗੀ ਸ਼੍ਰੀ ਧਰਮਿੰਦਰਪਾਲ ਗੁਪਤਾ ਜੀ ਨੂੰ ਅੱਜ ਅਸੀਂ ਅੰਤਿਮ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਤਰਿਤ ਹੋਏ ਹਾਂ। ਆਦਰਣੀ ਸ਼੍ਰੀ ਧਰਮਿੰਦਰਪਾਲ ਜੀ ਨਾਲ ਤਾਂ ਮਿਲਣ ਦਾ ਸਬੱਬ ਨਹੀਂ ਹੋ ਸਕਿਆ ਬਹੁਤਾ, ਪਰ ਉਹਨਾਂ ਦੇ ਬੇਟੇ ਸਾਹਿਲ ਜੀ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਜਾਣ ਪਹਿਚਾਣ ਹੈ ਔਰ ਕਿਉਂਕਿ
ਨੌਜਵਾਨ ਸਾਥੀ ਅੱਗੇ ਵਧਣ ਵਾਲੀ ਸੋਚ ਔਰ ਹਰ ਇੱਕ ਦੇ ਨਾਲ ਮੇਲ ਮਿਲਾਪ ਰੱਖਣ ਵਾਲਾ ਵੀਰ, ਧਾਰਮਿਕ ਪ੍ਰਵਿਰਤੀ ਵਾਲਾ, ਸਮਾਜਿਕ ਸੇਵਾ ਦੇ ਲਈ ਹਮੇਸ਼ਾ ਅੱਗੇ ਰਹਿਣ ਵਾਲਾ ਸਾਥੀ, ਇਹ ਤੋਂ ਮੈਂ ਅੰਦਾਜ਼ਾ ਲਗਾ ਸਕਦਾ ਕਿ ਇਹਨਾਂ ਦੇ ਪਿਤਾ ਜੀ ਜਿਹੜੇ ਹੈ ਉਹ ਬਹੁਤ ਹੀ ਚੰਗੀ ਔਰ ਬੜੀ ਇਮਾਨਦਾਰ ਜਿਹੜੀ ਰੂਹ ਹੋਣਗੇ। ਉਹਨਾਂ ਦੇ ਗੁਣ ਹੀ ਮੈਂ ਸਮਝਦਾ ਕਿ ਸਾਹਿਬ ਜੀ ਦੇ ਵਿੱਚ ਹੈ। ਕਰੀਬ 1.5-2 ਸਾਲ ਪਹਿਲਾਂ ਇੱਕ ਪਰਿਵਾਰ ਦੇ ਨਾਲ ਘਟਨਾ ਵਾਪਰੀ ਤਾਂ ਜਿਸ ਤੋਂ ਬਾਅਦ ਗੁਪਤਾ ਜੀ ਹੈ ਜਿਹੜੇ ਕਿ ਆਪਣੀ ਸਿਹਤ ਜਿਹੜੀ ਹੈ ਇਹਨਾਂ ਦੀ ਦਿਨ ਪ੍ਰਤੀ ਦਿਨ ਜਿਹੜੀ ਹੈ ਉਹ ਵਿਗੜਦੀ ਚਲੀ ਗਈ। ਮੈਂ ਪਿਛਲੇ ਕਾਫੀ ਸਮੇਂ ਤੋਂ ਆਪਣੇ ਛੋਟੇ ਵੀਰ ਸਾਹਿਬ ਗੁਪਤਾ ਜੀ ਨੂੰ ਜਿੰਨਾ ਕੁ ਨੇੜੇ ਤੋਂ ਜਾਣਿਆ ਕਿ ਪਰਿਵਾਰ ਨੇ ਇੰਨੀ ਕੁ ਵਧੀਆ ਸਿੱਖਿਆ ਦਿੱਤੀ ਕਿ ਸਮਾਜ ਦੇ ਵਿੱਚ ਹਰ ਆਪਣੇ ਤੋਂ ਵੱਡੇ ਨੂੰ ਝੁੱਕ ਕੇ ਮਿਲਦਾ, ਪਿਆਰ ਸਤਿਕਾਰ ਲੈਣ ਵਾਲਾ, ਇਹ ਸਾਰਾ ਕੁਛ ਜਿੰਨੀ ਵੀ ਹੈ ਸਮਾਜ ਦੇ ਵਿੱਚ ਉਹਨਾਂ ਦਾ ਬੇਟਾ ਅੱਜ ਸੇਵਾ ਕਰ ਰਿਹਾ, ਇਹ ਸਾਰਾ ਕੁਛ ਅੰਕਲ ਜੀ ਦੀ ਦੇਣ। ਅੰਕਲ ਜੀ ਨੇ ਸਮਾਜ ਦੇ ਵਿੱਚ ਚੱਲਣਾ ਸਿਖਾਇਆ। ਮੈਂ ਦੇਖਿਆ ਕਿ ਜਿੱਥੇ ਸਮਾਜ ਦੀ ਸੇਵਾ ਕਰ ਰਿਹਾ ਉੱਥੇ ਆਪਣੇ ਕੰਮ ਦੇ ਵਿੱਚ ਬਹੁਤ ਵੱਡੀ ਲਗਨ ਹੈ ਜੀ। ਉਹਦੇ ਨਾਲ ਨਾਲ ਹੀ ਜਿੱਥੇ ਜ਼ਿੰਮੇਵਾਰੀ ਹੈ ਪਾਰਟੀ ਦੇ ਵਿੱਚ ਵੀ, ਅੱਜ ਪਾਰਟੀ ਦਾ ਵੀ ਕੰਮ ਬੜੇ ਤਰਲੇ ਦੇ ਨਾਲ ਪੰਜਾਬ 'ਚ ਕਰ ਰਿਹਾ। ਅਤੇ ਮੈਂ ਇਹੀ ਕਹਾਂਗਾ ਕਿ ਸਾਹਿਬ ਇੱਕ ਬਹੁਤ ਵਧੀਆ ਇਨਸਾਨ ਹੈ। ਅੱਜ ਅਸੀਂ ਸਾਰੇ ਹੀ ਇੱਥੇ ਉਹਨਾਂ ਦੇ ਪਿਤਾ ਜੀ ਨੂੰ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਅਤੇ ਮੈਂ ਇਹੀ ਪ੍ਰਭੂ ਦੇ ਅੱਗੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਾਂਗਾ ਕਿ ਇਸ ਪਰਿਵਾਰ 'ਚ ਜਿਹੜਾ ਦੁੱਖ ਆਇਆ ਉਸ, ਕਿਉਂਕਿ ਕਿਸੇ ਦੀ ਖੁਸ਼ੀ 'ਚ ਜਾਈਏ ਉਹ ਖੁਸ਼ੀ ਵੱਧਦੀ ਹੈ, ਅਗਰ ਦੁੱਖ 'ਚ ਜਿੱਦਾਂ ਇਕੱਠਾ ਇਕੱਠਾ ਹੋਇਆ ਇੱਥੋਂ ਪਤਾ ਲੱਗਦਾ ਕਿ ਸਮਾਜ ਦਾ ਪਿਆਰ ਕਿੰਨਾ ਬਣਿਆ ਸਮਾਜ ਦੇ ਵਿੱਚ। ਇਸ ਕਰਕੇ ਅੱਜ ਸਾਰੇ ਸਾਹਿਬ ਨੂੰ ਇੰਨਾ ਪਿਆਰ ਆਸ਼ੀਰਵਾਦ ਦੇ ਕੇ ਜਾਈਓ ਕਿ ਇਸ ਦੁੱਖ ਨੂੰ ਜਿਹੜਾ ਹੈ ਘਟਾ ਸਕੇ ਔਰ ਅੰਕਲ ਜੀ ਰਸੇ ਰਸੇ 'ਤੇ ਚੱਲ ਸਕੇ। ਜਿੰਨੇ ਵੀ ਸਮਾਜ ਦੇ ਉੱਤੇ ਲੋਕ, ਧਾਰਮਿਕ, ਅਲੱਗ ਅਲੱਗ ਰਾਜਨੀਤਿਕ ਪਾਰਟੀਆਂ ਤੋਂ ਆਗੂ ਕਰ, ਸਮਾਜ ਨਾਲ ਜੁੜੇ ਲੋਕ ਜਿੰਨੇ ਵੀ ਇਸ ਪਰਿਵਾਰ ਗੁਪਤਾ ਪਰਿਵਾਰ ਦਾ ਦੁੱਖ ਸਾਂਝਾ ਕਰਨ ਦੇ ਲਈ ਆਏ ਹੈ, ਮੈਂ ਇੱਥੇ ਆਉਣ 'ਚ ਉਹਨਾਂ ਦਾ ਆਪਣੇ ਵੱਲੋਂ ਔਰ ਗੁਪਤਾ ਪਰਿਵਾਰ ਵੱਲੋਂ ਧੰਨਵਾਦ ਕਰਦਾ। ਓਮ ਸ਼ਾਂਤੀ, ਓਮ ਸ਼ਾਂਤੀ। ਔਰ ਆਪ ਅੰਤ ਮੇਂ ਹਲਚਲ ਕੀ ਗਤੀਵਿਧੀਆਂ ਪਰ ਇੱਕ ਨਜ਼ਰ ਫਿਰ ਸੇ। ਜਲੰਧਰ ਕੀ ਧੀਰ ਕਾਲੋਨੀ ਮੇਂ ਗਤ ਰਾਤਰੀ ਇੱਕ ਵਿਅਕਤੀ ਨੇ ਫੰਦਾ ਲਗਾ ਕਰ ਕੀ ਆਤਮ ਹੱਤਿਆ, ਸੁਸਾਈਡ ਨੋਟ ਮੇਂ 3 ਲੋਗੋ ਕੋ ਠਹਿਰਾਇਆ ਜ਼ਿੰਮੇਦਾਰ। ਜਲੰਧਰ ਕਮਿਸ਼ਨਰੇਟ ਪੁਲਿਸ ਨੇ ਹਵਾਲਾ ਗਿਰੋਹ ਕੇ ਇੱਕ ਸਦੱਸਿਆ ਕੋ ਕੀਆ ਗ੍ਰਿਫਤਾਰ, 3100 ਅਮਰੀਕੀ ਡਾਲਰ ਸਹਿਤ ਲਗਭਗ 3 ਕਰੋੜ ਰੁਪਏ ਕੀ ਬਰਾਮਦ। ਅੰਮ੍ਰਿਤਸਰ ਕੇ ਥਾਣਾ ਵੇਰਕਾ ਕੇ ਪੁਲਿਸ ਨੇ ਇੱਕ ਨਸ਼ਾ ਤਸਕਰ ਕੋ ਕੀਆ ਕਾਬੂ, 3 ਕਿਲੋ 120 ਗ੍ਰਾਮ ਅਫੀਮ ਕੀ ਬਰਾਮਦ। ਇਸ ਕੇ ਸਾਥ ਹੀ ਅਬ ਤੱਕ ਕੀ ਗਤੀਵਿਧੀਆਂ ਸਮਾਪਤ ਹੋਤੀ ਹੈ ਔਰ ਤਾਜ਼ਾ ਜਾਣਕਾਰੀ ਕੇ ਲਈ ਦੇਖਤੇ ਰਹੀਏ ਹਲਚਲ।